जस्टिस देख रहे हो तुसीं, मैं KP सिंह तुहाड़ा स्वागत करता। पंजाब पंज पाणी धरती जिस नूं कहा जांदा सीगा, उस तों बाद दरिया ढाई रह गए, पर कुदरती मार ते अके पंजाब बेबस नज़र आ रहा है। बेबसी क्यों है? इस बेबसी नाल कल्ला पंजाब बेबस नहीं गा, देश के होर सूबे है जिहड़े वह भी बेबस नज़र आ रहे हैं। इस सब दे विचाले सवाल बहुत सारे पूछे जाने लाजमी है, डिजास्टर मैनेजमेंट लई असी काम की किया, जदों असी हड़ वर्गे हालात पैदा कर लैंदे उदों असी तैयार हो जाने, उदों असी दावे कर दें। बहुत सारे यहोजे सवाल है कि है रोपड़, नवांशहर, हुशियारपुर, जलंधर, यहोजे कई इलाके है, पटियाला, संगरूर, जिहड़े हड़ की मार हेठ हैगे है, हिमाचल प्रदेश, उत्तराखंड, राजस्थान, मध्य प्रदेश, जिहड़े सूबियां दे विच हड़ आए हैगे है। बहुत सारे यहोजे सवाल हैगे है कि उन्हां हालातों दे विच सानूं करना की चाहिए। सवाल क्यों पुछांगे, कुदरत दी मार की सुती रही सरकार? एक दूजे ते इल्जाम तराशी हो रही है, इल्जाम तराशियों के विचाले तस्वीर अठ तुसी देख लो, पंजाब दियां जिहड़े हालात है पंजाब दे विच बने हुए है, सड़कां तालाब बनिया हुई ने, पानी विच धर्मकोट, ये मोगे दे कोल इलाका हैगा जिहड़ा धर्मकोट है, वह पानी दे विच डुब्बिया जाप रहा, खन्ना विच घाट डिग गया, इत्थे चार मौतां हो गई। मुख्यमंत्री साहब भी अफसोस जताते हैं, अफसोस तो ना कुछ नहीं होना गा, सानूं कुछ करना पैना, घर पानी बढ़िया होया। ये तस्वीर आनंदपुर, नवांशहर, सारे इलाके दी हैगी, फसल बर्बाद है, तकरीबन सारे इलाकों के यहोजी तस्वीर साढ़े सामने आईया है। कहते झोने को पानी चाहिए, मक्की की फसल डुब गई हैगी, झोने को पानी चाहिए, पर इन्ना भी नहीं चाहिए, झोने लिए पानी घ्यो वर्गा काम करता है, जो पानी झोने डोब लग गया तो फिर किसान क्यों बचेगा। रेलवे ट्रैक डुब गया आनंदपुर साहब के इलाके, सतलुज दरिया मुसीबत बनया हुआ, ये दरिया मुसीबत क्यों बनते हैं? दरिया तो साड़ी लाइफ लाइन हैगी है, पर मुसीबत क्यों बनते हैं सानू सोचना पवेगा। हरीके हेड तो भी पानी छड़िया गया, पानी छड़न की नौबत क्यों आती है? उस तो पहले जो अलर्ट होंगे, अलर्ट तो असं किन्ने अलर्ट रहने हैं, सवाल वो भी बड़ा महत्वपूर्ण है। कैप्टन साहब हड़ प्रभावित इलाकों का दौरा करन पहुंचे है, इस तो पहला कैप्टन साहब से सवाल चुके कि कैप्टन साहब जानते नहीं कि जो गए तो फिर बोले कि, पहला वो भी सुन लो। इतनी प्लस पॉइंट है कि कल से कैचमेंट एरियाज में बारिश नहीं हो रही, सो इट इज़ लाइकली टू रिड्यूस, बारिश दोबारा शुरू हो आई कॉन्ट से, बट हमारी प्रायोरिटी इज टुडे जो लोगों की सेफ्टी। अब यहाँ रोपड़ डिस्ट्रिक्ट में तकरीबन 3,000 लोग अपने डिस्प्लेस हो गए अपने गांव से, वो करना पड़ा बिकॉज खतरा था उनकी जानों का, एंड दे आर नाउ बीइंग लुक्ड आफ्टर। देन ऑफ कोर्स कन्ने में एक घर गिर गया, उसमें चार लोग को मुआवजा हुआ है, फसलें काफ़ी ज़्यादा नुकसान हुआ है। वो जैसे मैंने कहा वो स्पेशल गिरफ्तारी होती है, पर यू नो जब तक थोड़ा पानी सब्साइड नहीं होगा, पहली प्रायोरिटी है लोगों की जानी, दैट इज़ वॉट वी आर कॉन्सेंट्रेटिंग। वड्डा सवाल इस डिबेट के लिए पूछा जाएगा, कुदरती आफत के अलर्ट के बावजूद भी सिस्टम बेबस क्यों? इस सवाल से अभी बहस करा, पैनल साडा मौजूद हैगा, उन्होंने तारुफ करा रहे हैं। कुलबीर सिंह सिद्धू साबका IAS ने, बड़ा लंबा तजर्बा सिद्धू साहब का, प्रशासनिक अधिकारी रहे हैं, तो बड़े इलाकों के DC रहे, कमिश्नर रहे, समझने की कोशिश करेंगे। DC कमिश्नर अलर्ट क्यों दिता जाता है, तो DC कमिश्नर उस बाद करते की है। सिद्धू साहब तुहाड़ा बहुत स्वागत है, साबका IAS अफसर ने। डॉक्टर रविंदर कौर प्रोफेसर ने, पंजाब यूनिवर्सिटी के 20 साल का इन्हें तजर्बा है, इन्हें डिजास्टर मैनेजमेंट से भी बड़ा आपके स्टूडेंट्स को पढ़ाया है, तो इन्हें स्टूडेंट्स अगर जाके करते कि है, इन्होंने तो समझ की कोशिश करा, डिजास्टर मैनेजमेंट के असं खड़े कितने है, इन्हों का जो अध्यापन का तजर्बा हैगा, उस सब के विचाले असी सिक्ख्या की हैगा, ये डॉक्टर रविंदर कौर तो समझ की कोशिश करेंगे। प्रोफेसर ने पंजाब यूनिवर्सिटी में, रविंदर कौर जी बहुत स्वागत है थोड़ा। सुरिंदर सिंह गिल श्रोमणी अकाली बुला रहे हैं, गिल साहब थोड़ा बहुत स्वागत है। यूथ लीडर ने इकबाल सिंह आम आदमी पार्टी के बुला रहे हैं, भी नौजवान आगू ने। प्रोफेसर मनजीत सिंह पोलिटिकल एनालिस्ट तौर पर साडे मौजूद रहेंगे, प्रोफेसर मनजीत सिंह अभी सदना नहीं सीगा, पर जो सियासत होवे इन्हां मुद्दियां ते फिर सदना पैंदा। प्रोफेसर मनजीत सिंह तुहाडा बहुत स्वागत है, सब तो पहला सवाल सुरिंदर गिल तुहानूं करना चाहुंगा। सुरिंदर गिल, तुहाडे ते आम आदमी पार्टी इल्जाम ला रही है कि ये तुहाडे जिहड़े विकास दे दावे सीगे, वो विकास दावे की पोल खुली है, कल्ले हुण दी सरकार की नाकामी नहीं, तुहाडियां नाकामियां इस करके सब कुछ होया। देखो आम आदमी पार्टी जिहड़ा एलीगेशन लाया, एक चीज़ तो मैं बिल्कुल सहमत हाँ भी जदों इहो जिहे डिजास्टर्स आउंदे ने, खास करके जे इंतजाम ना किते होण ते सरकारां दी जिम्मेवारी हुंदी है, एंड लापरवाही है उन्हां दी बिल्कुल। एंड सैकेंडली KP जी ये है भी वैदर फोरकास्ट जिहड़े अपने सैटेलाइट सिस्टम ने बाहरले कंट्रीज बहुत एक्यूरेसी हुंदी है, ਸਾਡੇ ਇੱਥੇ ਪਤਾ ਨਹੀਂ ਕਿਉਂ ਇੰਡੀਆ ਦਾ, ਤੁਸੀਂ ਤਾਂ ਕਹਿੰਦੇ ਕੈਲੀਫੋਰਨੀਆ ਬਣਾ ਪੰਜਾਬ ਨੂੰ, ਵੀ ਗਿੱਲ ਸਾਹਿਬ ਤੁਸੀਂ ਤਾਂ ਕਹਿੰਦੇ ਕੈਲੀਫੋਰਨੀਆ ਬਣਾ ਪੰਜਾਬ ਨੂੰ ਪੰਜਾਬ ਹੀ ਰਹਿਣ ਦਿੰਦੇ ਪਏ। ਦੇਖੋ ਏਮ ਤੇ ਅੱਛੇ ਰੱਖੋਗੇ ਫਿਰ ਹੀ ਕਿਸੇ ਤੱਕ ਮਕਾਮ ਹਾਸਲ ਹੁੰਦੇ ਨੇ, ਜੇ ਹੁਣ ਏਮ ਨਾ ਤੁਸੀਂ ਉੱਪਰ ਰੱਖੋਗੇ, ਵਨ ਸ਼ੁੱਡ ਥਿੰਕ ਹਾਏ, ਕੋਈ ਗੱਲ ਨਹੀਂ,
ਉਹ ਹੁਣ ਫੋਰਕਾਸਟ ਵੀ ਆਪਣੇ ਇਹੋ ਜਿਹੇ ਨੇ। ਮੈਂ ਅੱਜ ਨਿਊਜ਼ ਪੜ੍ਹ ਰਿਹਾ ਸੀ ਵੀ ਹਿਮਾਚਲ ਦੇ ਵਿੱਚ ਜਿਹੜੀ ਰੇਨਫਾਲ ਹੋਈ ਆ ਉਹ 70 ਸਾਲਾਂ ਦੀ ਸਭ ਤੋਂ ਹਾਈਐਸਟ ਰਹੀ ਹੈ ਕਿ ਐਂਡ ਵੈਦਰ ਫੋਰਕਾਸਟ ਵੀ ਆਪਣੇ ਕੋਈ ਨਹੀਂ ਖਾਸ ਐਕੂਰੇਸੀਜ਼ ਨਹੀਂ ਹੈਗੀਆਂ ਜੇ ਇਹਨਾਂ ਨੂੰ ਸੀ ਡਿਪਾਰਟਮੈਂਟ ਜਿਹੜੇ ਹੈਗੇ ਨੇ ਕੰਸਰਨਡ। ਸੋ ਤਿਆਰੀ ਤਾਂ ਪਹਿਲਾਂ ਰੱਖਣੀ ਚਾਹੀਦੀ ਸੀ, ਅਫਸਰਾਂ ਦੀ ਗਲਤੀ ਹੈ ਨਾ ਸਾਰੀ। ਨਹੀਂ ਅਫਸਰਾਂ ਦੀ ਗਲਤੀ ਤਾਂ ਹੁਣ ਮੈਂ ਕੀ ਕਹਾਂ ਜੀ, ਡੈਮ ਵਗੈਰਾ ਵੀ ਕਾਫੀ ਨੇ, ਹੁਣ ਰੋਪੜ ਦੀ ਗੱਲ ਕੀਤੀ ਜੇ ਡੈਮ ਬਹੁਤ ਉੱਥੇ ਵੀ ਹੈਗੇ ਨੇ। ਚਲੋ ਠੀਕ ਹੈ, ਪਾਣੀ ਜ਼ਿਆਦਾ ਆ ਗਿਆ ਤਾਂ ਉੱਥੇ ਸਰਕਾਰਾਂ ਦੀ ਗਲਤੀ ਤਾਂ ਹੁੰਦੀ ਹੈ। ਸਿਆਸਤ ਕਰਨੀ ਚਾਹੀਦੀ ਇਹਨਾਂ ਮੁੱਦਿਆਂ 'ਤੇ। ਨਹੀਂ, ਜਿੱਥੇ ਤੱਕ ਕੁਦਰਤੀ ਆਫਤਾਂ ਹੁੰਦੀਆਂ ਇਹਦੇ 'ਤੇ ਦੇਖੋ ਜ਼ਿੰਮੇਵਾਰ ਤਾਂ ਆਪਾਂ ਨੂੰ ਕਿਸੇ ਨਾ ਕਿਸੇ ਨੂੰ ਖੜਾ ਕਰਨਾ ਪਊਗਾ ਨਾ। ਸਰਕਾਰ ਜੋ ਮੌਕੇ ਦੀ ਸਰਕਾਰ, ਤੁਹਾਡੀ ਪਾਰਟੀ ਕਹਿ ਰਹੀ ਹੈ ਲੈਂਡ ਮਾਫੀਆ ਅਤੇ ਭ੍ਰਿਸ਼ਟਾਚਾਰੀਆਂ ਨੇ ਡੋਬਿਆ ਪੰਜਾਬ। ਨਹੀਂ ਬਿਲਕੁਲ, ਉਹ ਵੀ ਹੈਗਾ ਇੱਕ ਕਾਰਨ ਹੈਗਾ, ਪਰ ਜਿਹੜੀ ਕੁਦਰਤੀ ਮਾਰ ਹੈ ਨਾ ਇਹ, ਮੈਂ ਤੁਹਾਨੂੰ ਦੱਸ ਦਿੰਦਾ, ਇਹ ਪਹਿਲੀ ਵਾਰ ਨਹੀਂ ਪੰਜਾਬ 'ਚ ਆਈ ਜਦੋਂ ਭਾਖੜਾ ਡੈਮ ਬਣਿਆ। ਇਕਬਾਲ ਸਿੰਘ, ਮੈਨੂੰ ਇੱਕ ਗੱਲ ਦਾ, ਇੱਕ ਸਵਾਲ ਦਾ ਬਹੁਤ ਮੈਨੂੰ ਦੁੱਖ ਹੁੰਦਾ ਜੋ ਤੁਸੀਂ ਸਾਰੇ ਕਹਿੰਦੇ ਕੁਦਰਤੀ ਮਾਰ ਹੈ। ਕੁਦਰਤੀ ਮਾਰ ਆ, ਉਸਦੇ ਲਈ ਕੁਛ ਤਾਂ ਹੋਊਗਾ ਨਾ। ਕੁਦਰਤ ਇਹ ਤਾਂ ਨਹੀਂ ਕਹਿੰਦੀ ਵੀ ਪਾਣੀ ਮੈਂ ਸੁੱਟੀ ਹਾਂ ਤਾਂ ਤੁਹਾਨੂੰ ਡੋਬ ਦੇਣਾ, ਕੁਛ ਤਾਂ ਹੋਊਗਾ। ਉਸੇ ਗੱਲ 'ਤੇ ਆ ਰਿਹਾ ਕਿ ਵੀ ਜੀ ਹਾਂ, ਵੀ ਜਦੋਂ ਭਾਖੜਾ ਬਣਿਆ ਉਦੋਂ ਬਾਅਦ ਪਹਿਲੀ ਵਾਰ ਜਦੋਂ ਸਾਡੇ 'ਤੇ ਇਹ ਆਈ ਆਫਤ, ਤਾਂ ਅਸੀਂ ਸੈਂਟਰ ਦਾ ਗਲ ਕਿਉਂ ਨਹੀਂ ਫੜਿਆ ਅੱਜ ਤੱਕ? ਅੱਜ ਤੱਕ ਕਿਸੇ ਸਰਕਾਰ ਨੇ ਜਾ ਕੇ ਸੈਂਟਰ ਨੂੰ ਕਿਉਂ ਨਹੀਂ ਉੱਥੇ ਕਟਹਿਰੇ ਖੜਾ ਕੀਤਾ ਵੀ ਤੁਸੀਂ ਭਾਖੜਾ ਡੈਮ ਬਣਾ ਤਿਆ, ਉਹਦੇ 'ਤੇ ਪੂਰਾ ਕੰਟਰੋਲ ਤੁਹਾਡਾ ਹੈ। ਜਦੋਂ ਫਾਟਕ ਛੱਡਦੇ ਆ ਉਹਦਾ ਨੁਕਸਾਨ ਪੰਜਾਬ ਦਾ ਹੁੰਦਾ, ਜਦੋਂ ਪਾਣੀ ਲਿਜਾਣਾ ਤੁਸੀਂ ਸੈਂਟਰ ਵਾਲੇ। ਬਿਲਕੁਲ ਸੈਂਟਰ ਦੀ ਬਰਾਬਰ ਦੀ ਕੀ ਪੂਰੀ ਗਲਤੀ ਮੈਂ ਕਹੂੰਗਾ, ਕਿਉਂਕਿ ਸਟੇਟ ਸਬਜੈਕਟ ਨਹੀਂ ਹੈ ਇਹ। ਕਿਉਂਕਿ 20 ਸਾਲ ਪੁਰਾਣਾ ਕੈਪਟਨ ਅਮਰਿੰਦਰ ਤੇ ਬਾਦਲ ਸਰਕਾਰ ਦੀਆਂ ਗਲਤੀਆਂ ਤੇ ਸੈਂਟਰ ਦੀ ਗਲਤੀ। ਬਿਲਕੁਲ, ਸੈਂਟਰ ਨੂੰ ਇਹਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਸੀਗਾ, ਕਿਉਂਕਿ ਬਿਜਲੀ ਸਾਡੀ ਉਹ ਲੈ ਜਾ ਸੈਂਟਰ ਪੂਲ 'ਚ ਬਿਜਲੀ ਜਾ ਰਹੀ ਹੈ ਭਾਖੜੇ ਦੀ, ਪਾਣੀ ਸਾਡਾ ਸੈਂਟਰ ਪੂਲ 'ਚ ਜਾ ਰਿਹਾ, ਸਾਨੂੰ ਮਿਲ ਗਿਆ ਰਿਹਾ ਤਬਾਹੀ। ਇਸ ਕਰਕੇ ਜੋ ਜਿਹੜੀ ਸਾਡੀ ਤਬਾਹੀ ਹੈ, ਤਬਾਹੀ 'ਚ ਉਹ ਖੜਦਾ ਨਹੀਂ ਹੈ, ਇਸ ਕਰਕੇ ਜ਼ਿੰਮੇਵਾਰੀ ਉਹਨਾਂ ਦੀ ਤੈਅ ਕਿਉਂ ਨਹੀਂ ਹੁੰਦੀ? ਉਹਨਾਂ ਤੈਅ ਕਰਨੀ ਪੈਂਦੀ ਹੈ। ਹਾਂਜੀ, ਕੁਲਵੀਰ ਸਿੰਘ ਸਿੱਧੂ ਸਾਹਿਬ, ਜਦੋਂ ਅਲਰਟ ਮਿਲਦਾ ਡੀਸੀ ਸਾਹਿਬਾਨ ਨੂੰ, ਪ੍ਰਸ਼ਾਸਨ ਨੂੰ, ਉਦੋਂ ਕੀ ਕੀਤਾ ਜਾਂਦਾ? ਇਹ ਤਾਂ ਸਿਆਸਤ ਕਹਿੰਦੀ ਹੈਗੀ ਆ ਕਿ ਸੈਂਟਰ ਜ਼ਿੰਮੇਵਾਰ ਆ ਅਤੇ ਪਿਛਲੇ 20 ਸਾਲ ਦੀਆਂ ਸਰਕਾਰਾਂ ਜ਼ਿੰਮੇਵਾਰ ਆ, ਲੈਂਡ ਮਾਫੀਆ ਅਤੇ ਭ੍ਰਿਸ਼ਟਾਚਾਰੀਆਂ ਨੇ ਡੋਬਤਾ ਪੰਜਾਬ, ਅਤੇ ਡੀਸੀ ਸਾਹਿਬ ਪੁਰਾਣੇ ਕੀ ਕਹਿੰਦੇ ਹੈਗੇ ਆ? ਕੇ ਪੀ ਸਿੰਘ ਸਾਹਿਬ, ਗੱਲ ਇਸ ਤਰ੍ਹਾਂ, ਕੁਦਰਤੀ ਆਫਤਾਂ ਹੀ ਹੁੰਦੀਆਂ, ਨੈਚੁਰਲ ਕਲੈਮਿਟੀਜ਼ ਪਹਿਲਾਂ ਵੀ ਹੁੰਦੀਆਂ ਆਈਆਂ, ਹੁਣ ਵੀ ਹੋ ਰਹੀਆਂ, ਫਿਰ ਵੀ ਹੋਣਗੀਆਂ। ਪਰ ਜਿਹੜਾ ਡੀਸੀ ਸਾਹਿਬ ਅਲਰਟ ਦੇ ਉੱਤੇ ਕੀ ਕਹਿੰਦੇ, ਅਲਰਟ ਤੋਂ ਪਹਿਲਾਂ ਉਹਨਾਂ ਨੂੰ ਕੀ ਕਹਿਣਾ ਚਾਹੀਦਾ, ਉਸ ਗੱਲ ਦੇ ਉੱਤੇ ਮੈਂ ਥੋੜ੍ਹਾ ਜਿਹਾ ਧਿਆਨ ਦਵਾਵਾਂਗਾ। ਬਿਲਕੁਲ, ਕਿ ਕੁਦਰਤੀ ਆਫਤਾਂ ਦੇ ਵਿੱਚ ਅੱਜ ਵਾਲੀ ਗੱਲ ਵੀ ਕੁਦਰਤੀ ਆਫਤ ਹੈ, ਐਕਸੈਸਿਵ ਰੇਨ, ਬਹੁਤ ਜ਼ਿਆਦਾ ਬਾਰਿਸ਼, ਪਰ ਇਸ ਦੇ ਵਿੱਚ ਜਿਹੜਾ ਅਸੀਂ ਖੁਦ ਸਰਕਾਰਾਂ ਨੰਬਰ 1 'ਤੇ, ਸਰਕਾਰ ਨੇ ਸਰਕਾਰਾਂ, ਠੀਕ ਹੈ, ਉਹਦੇ ਵਿੱਚ ਬਿਊਰੋਕਰੇਸੀ ਇੰਕਲੂਡਿਡ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇੰਕਲੂਡਿਡ ਐਜ਼ ਇੰਟੈਗਰਲ ਪਾਰਟ ਆਫ ਦ ਗਵਰਨਮੈਂਟ, ਪਬਲਿਕ, ਅਸੀਂ ਉੱਪਰਲੇ ਏਰੀਆ ਦੇ ਵਿੱਚੋਂ ਡੀਫੋਰੈਸਟੇਸ਼ਨ ਕੀਤੀ ਅਤੇ ਥੱਲੇ ਵਾਲੇ ਏਰੀਆ ਦੇ ਵਿੱਚ ਕੋਲੋਨਾਈਜੇਸ਼ਨ ਕੀਤੀ, ਠੀਕ, ਵਿਦ ਦੀ ਰਿਜ਼ਲਟ ਉੱਤੋਂ ਪਾਣੀ ਦਾ ਫਲੋ ਓਨਾ ਹੀ ਤੇਜ਼ ਹੋ ਰਿਹਾ, ਉਦੋਂ ਵੀ ਜ਼ਿਆਦਾ ਤੇਜ਼ ਹੋ ਗਿਆ, ਅਤੇ ਥੱਲਿਓਂ ਆ ਕੇ ਤੁਸੀਂ ਰੋਕਾਂ ਲਾ ਦਿੱਤੀਆਂ, ਕਿਤੇ ਤੁਸੀਂ ਘਰ ਬਣਾ ਲਏ, ਕਿਤੇ ਤੁਸੀਂ ਖੇਤ ਵਾਹ ਲਏ, ਕਿਤੇ ਤੁਸੀਂ ਪੁਰਾਣੀਆਂ ਜਿਹੜੀਆਂ ਡਰੇਨਾਂ ਸੀ ਉਹ ਖਤਮ ਕਰਤੀਆਂ, ਤਾਂ ਉਸ ਨਾਲ ਜਿਹੜੀ ਐਗਰਾਵੇਸ਼ਨ ਹੋਈ ਹੈ, ਤਾਂ ਇਸ ਨੇ ਤੁਹਾਨੂੰ ਅੱਜ ਇਸ ਮੋੜ 'ਤੇ ਲਿਆਂਦਾ। ਔਰ ਅੱਗੇ ਤ੍ਰਾਸਦੀ ਇਹ ਕਿ ਜਿਹੜੀਆਂ ਇਹੋ ਜਿਹੀਆਂ ਨੈਸ਼ਨਲ ਲੈਵਲ ਦੀਆਂ ਕਲੈਮਿਟੀਜ਼ ਹੈ, ਉਹਨਾਂ ਦੇ ਵਿੱਚ ਵੀ ਅਸੀਂ ਰਿਵਿਊ ਕਰਨ ਦੀ ਬਜਾਏ, ਅਸੀਂ ਉਸ ਦੇ ਉੱਤੇ ਚਿੰਤਨ ਮੰਥਨ ਕਰਨ ਦੀ ਬਜਾਏ, ਔਫਕੋਰਸ ਲੇਟ, ਅਸੀਂ ਉਹਦੇ 'ਤੇ ਵਾਰ ਪਲਟ ਵਾਰ ਕਰਨ ਲੱਗ ਪੈਂਦੇ ਹਾਂ, ਅਤੇ ਜਿਹੜਾ ਮੇਨ ਮੁੱਦਾ ਹੈ ਉਸ ਦੇ ਉੱਤੇ ਇੱਕ ਸਹੀ ਵਾਰ ਕਰਨ ਦੇ ਵੀ ਅਸਮਰਥ ਹੋ ਜਾਂਦੇ ਹਾਂ, ਬਹਿਸ ਮੁਬਹਿਸੇ ਜ਼ਿਆਦਾ। ਬਿਲਕੁਲ ਠੀਕ, ਕੰਮ ਘੱਟ। ਬਿਲਕੁਲ ਠੀਕ ਜੀ। ਡਾਕਟਰ ਰਵਿੰਦਰ ਕੌਰ, ਮੈਂ ਤੁਹਾਨੂੰ ਤੁਹਾਡੇ ਤੋਂ ਸਮਝਣਾ ਚਾਹੁੰਦਾ, ਪ੍ਰਸਮਜੀਤ ਸਿੰਘ ਬਾਅਦ 'ਚ ਆਊਂਗਾ ਤੁਹਾਡੇ ਕੋਲ, ਤੁਹਾਡੇ ਤੋਂ ਸਮਝਣਾ ਚਾਹੁੰਦਾ ਕਿ ਜਿਹੜੀ ਮੈਨੇਜਮੈਂਟ ਸਿਸਟਮ ਹੈਗਾ, ਡਿਜ਼ਾਸਟਰ ਮੈਨੇਜਮੈਂਟ ਸਿਸਟਮ, ਉਸ ਨੂੰ ਪਹਿਲਾਂ ਕੀ ਕਰਨਾ ਚਾਹੀਦਾ, ਅਤੇ ਜਦੋਂ ਹੜ੍ਹ ਵਰਗੇ ਹਾਲਾਤ ਪੈਦਾ ਹੋ ਜਾਂਦੇ ਆ ਉਦੋਂ ਕੀ ਕਰਨਾ ਚਾਹੀਦਾ, ਉਦੋਂ ਉਹਨਾਂ ਦੇ ਹੱਥ ਵਸ ਕੁਛ ਹੁੰਦਾ? ਬਿਲਕੁਲ ਹੁੰਦਾ। ਡਿਜ਼ਾਸਟਰ ਮੈਨੇਜਮੈਂਟ ਨੂੰ ਆਪਾਂ ਨੂੰ ਸਮਝਣਾ ਪਏਗਾ ਕਿ ਇਹ ਕੀ ਹੈ। ਆਪਦਾ ਪ੍ਰਬੰਧਨ ਜਦੋਂ ਅਸੀਂ ਗੱਲ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਹੈ ਕਿ ਜਦੋਂ ਆਪਦਾ ਆ ਜਾਏਗੀ ਤਾਂ ਉਹਦਾ ਪ੍ਰਬੰਧਨ ਕੀਤਾ ਜਾਏਗਾ। ਸਾਡੀਆਂ ਸਰਕਾਰਾਂ ਇਹੀ ਗੱਲ ਸੋਚ ਕੇ ਅੱਗੇ ਚੱਲਦੀਆਂ ਨੇ, ਕਰਿਆ ਹੀ ਜਾਣ ਵਿਨੋ ਕੁੜੀ ਦਾ ਕੰਮ, ਹਾਂਜੀ ਕਹਿ ਸਕਦੇ ਹਾਂ। ਗੱਲ ਸਾਨੂੰ ਇਹ ਸਮਝਣੀ ਪਏਗੀ ਕਿ ਜਦੋਂ 1970s ਔਰ 80s ਦਾ ਦੌਰ ਸੀਗਾ ਤਾਂ ਆਪਾਂ ਇਹ ਗੱਲ ਕਹਿੰਦੇ ਕੁਛ ਠੀਕ ਲੱਗਦੇ ਸੀਗੇ, ਅੱਜ ਪੈਰਾਡਾਈਮ ਸ਼ਿਫਟ ਹੋ ਚੁੱਕਿਆ ਹੈ। ਡਿਜ਼ਾਸਟਰ ਮੈਨੇਜਮੈਂਟ ਦਾ ਮਤਲਬ ਹੈ ਡਿਜ਼ਾਸਟਰ ਰਿਸਕ ਰਿਡਕਸ਼ਨ। ਸਾਨੂੰ ਪ੍ਰਪੇਅਰਡਨੈਸ ਨੂੰ ਬਹੁਤ ਤਵੱਜੋ ਦੇਣੀ ਹੋਏਗੀ, ਸਾਡੀ ਤਿਆਰੀ ਹੋਣੀ ਚਾਹੀਦੀ ਆਪਦਾ ਨੂੰ ਕਨਫਰੰਟ ਕਰਨ ਦੀ। ਸਾਡੀ ਕੋਈ ਤਿਆਰੀ ਨਹੀਂ ਸੀਗੀ, ਜੇ ਇਹ ਫਲੱਡ ਆ ਗਿਆ ਉਸ ਤੋਂ ਬਾਅਦ ਡੀ ਸੀ ਸਾਹਿਬਾਨ NDRF ਨੂੰ ਕਾਲ ਕਰਦੇ ਨੇ, ਅਤੇ ਇਹ ਮੈਨੇਜਮੈਂਟ ਨਹੀਂ ਹੈ,
ਇਹ ਡਿਜ਼ਾਸਟਰ ਮੈਨੇਜਮੈਂਟ ਨਹੀਂ ਹੈ, ਇਹ ਕ੍ਰਾਈਸਿਸ ਮੈਨੇਜਮੈਂਟ ਹੈ, ਇਹ ਐਮਰਜੈਂਸੀ ਮੈਨੇਜਮੈਂਟ ਹੈ। ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਸਾਨੂੰ ਪ੍ਰੀ ਡਿਜ਼ਾਸਟਰ ਫੇਜ਼ਸ 'ਤੇ ਬਹੁਤ ਜ਼ੋਰ ਸ਼ੋਰ ਦੇ ਨਾਲ ਕੰਮ ਕਰਨਾ ਪਏਗਾ, ਔਰ ਸਾਰੀਆਂ ਸਰਕਾਰਾਂ ਇਸ 'ਤੇ ਕੋਈ ਤਵੱਜੋ ਨਹੀਂ ਦੇ ਰਹੀਆਂ। ਠੀਕ ਹੈ, ਮੈਂ ਛੋਟਾ ਬ੍ਰੇਕ ਲੈਣਾ ਰਵਿੰਦਰ ਕੌਰ ਜੀ, ਮੈਂ ਵਾਪਸ ਆਊਂਗਾ ਤੁਹਾਡੇ ਕੋਲ, ਛੋਟਾ ਬ੍ਰੇਕ ਲਵਾਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਕ੍ਰਾਈਸਿਸ ਮੈਨੇਜਮੈਂਟ ਦੀ ਗੱਲ ਕੀਤੀ ਹੈ ਡਾਕਟਰ ਰਵਿੰਦਰ ਕੌਰ ਨੇ, ਜਦੋਂ ਅਸੀਂ ਕ੍ਰਾਈਸਿਸ ਦੇ ਵਿੱਚ ਹੋਏ ਫਿਰ ਅਸੀਂ ਮੈਨੇਜਮੈਂਟ ਕਿੰਨੀ ਕੁ ਕਰ ਸਕਦੇ ਹਾਂ, ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ। ਅਸੀਂ ਹਮੇਸ਼ਾ ਵਿਦੇਸ਼ਾਂ ਦੇ ਗੁਣ ਗਾਉਂਦੇ ਹਾਂ ਅਤੇ ਵਿਦੇਸ਼ਾਂ ਤੋਂ ਹੀ ਸਿੱਖਦੇ ਕੀ ਹੈਗੇ ਹਾਂ, ਸਵਾਲ ਉੱਥੇ ਜਾ ਕੇ ਵੀ ਟਿਕਦਾ ਹੈਗਾ। ਵਾਪਸ ਆ ਕੇ ਇਹ ਸਾਰੇ ਸਵਾਲ ਪੁੱਛੂੰਗਾ ਜ਼ਰੂਰ, ਕਿਹੜੀ ਵਿਦੇਸ਼ੀ ਧਰਤੀ ਜਿੱਥੋਂ ਅਸੀਂ ਸਿੱਖ ਸਕਦੇ ਹਾਂ, ਜਿੱਥੋਂ ਅਸੀਂ ਸਿੱਖਦੇ ਨਹੀਂ ਪਏ। ਸਵਾਲ ਇੱਕ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਕੁਦਰਤੀ ਆਫਤ ਦੇ ਅਲਰਟ ਦੇ ਬਾਵਜੂਦ ਵੀ ਸਿਸਟਮ ਬੇਬਸ ਕਿਉਂ? ਪ੍ਰਸਮਜੀਤ ਸਿੰਘ, ਅਸੀਂ ਕੈਲੀਫੋਰਨੀਆ ਜ਼ਿਕਰ ਬਹੁਤ ਕਰਦੇ ਹਾਂ, ਅਕਸਰ ਡਿਬੇਟ ਦੇ ਵਿੱਚ ਹੁੰਦਾ ਜਦੋਂ ਪਾਣੀ ਦੀ ਕੋਈ ਗੱਲ ਹੁੰਦੀ ਹੈ, ਵਿਕਾਸ ਦੇ ਦਾਅਵੇ ਦੀ ਗੱਲ ਹੁੰਦੀ ਹੈ। ਮੈਨੂੰ ਯਾਦ ਹੈ ਪਿਛਲੇ ਸਾਲ ਨੀਦਰਲੈਂਡ ਦੇ ਪ੍ਰਧਾਨ ਮੰਤਰੀ ਇੱਥੇ ਆਏ ਸੀਗੇ ਅਤੇ ਉਹਨਾਂ ਨੇ ਕਿਹਾ ਸੀਗਾ ਨੀਦਰਲੈਂਡ ਤੋਂ ਭਾਰਤ ਨੂੰ ਕੁਝ ਸਿੱਖਣ ਜ਼ਰੂਰਤ ਹੈਗੀ ਆ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਹਾਲਾਤਾਂ ਦੇ ਮੱਦੇਨਜ਼ਰ ਅਸੀਂ ਨੀਦਰਲੈਂਡ ਤੋਂ ਕੁਝ ਸਿੱਖ ਸਕਦੇ ਹਾਂ ਜਾਂ ਇਹ ਸਵਾਲ ਗੈਰ ਵਾਜਬ? ਨਹੀਂ, ਬਿਲਕੁਲ ਸਿੱਖ ਸਕਦੇ ਹਾਂ। ਪਹਿਲੀ ਤਾਂ ਗੱਲ ਜਿਹੜੀ ਕੈਲੀਫੋਰਨੀਆ ਵਾਲੀ ਗੱਲ ਹੈਗੀ ਆ, ਕੈਲੀਫੋਰਨੀਆ 'ਤੇ ਅਸੀਂ ਬਣਾ ਹੀ ਦਿੱਤਾ ਆ, ਜਦੋਂ ਤਿੰਨ ਚੌਥਾਈ ਹਿੱਸਾ ਪੰਜਾਬ ਦਾ ਥੱਲੇ ਪਾਣੀ ਨਹੀਂ ਰਹਿਣਾ ਅਤੇ ਉਹ ਜਿਹੜਾ ਡਾਰਕ ਜ਼ੋਨ ਆ ਉੱਥੇ ਵੀ ਬਾਹਰੋਂ ਪਾਣੀ ਇੰਪੋਰਟ ਕਰ ਰਹੇ ਗੱਡੀਆਂ ਦੇ ਉੱਤੇ ਕੈਲੀਫੋਰਨੀਆ ਦੇ ਕੁਛ ਹਿੱਸੇ। ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਸੀ, ਪਰ ਤੁਸੀਂ ਜ਼ਿਕਰ ਲਿਆ। ਇਸ ਕਰਕੇ ਕੈਲੀਫੋਰਨੀਆ ਜਿਹੜਾ ਨਾ ਕਿ ਇਹ ਬਿਲਕੁਲ ਡੈਜ਼ਰਟ ਬਣੂਗਾ, ਜਿਸ ਤਰ੍ਹਾਂ ਕੈਲੀਫੋਰਨੀਆ ਦਾ ਬੁਰਾ ਹਾਲ ਆ, ਉਹ ਤਾਂ ਉਹਨਾਂ ਦਾ ਸੁਪਨਾ ਮੇਰਾ ਖਿਆਲ ਪੂਰਾ ਹੋ ਜੂ, ਪਰ ਸਾਨੂੰ ਹੈ ਕਿ ਜਦੋਂ ਹੜ੍ਹ ਆ ਜਾਏ, ਜ਼ਿਆਦਾ ਪਾਣੀ ਆ ਜਾਏ, ਉਹਦਾ ਕਿਵੇਂ? ਇੱਕ ਪਾਸੇ ਦੇਖੋ, ਦੋ ਤਿੰਨ ਗੱਲਾਂ ਆ, ਮੈਂ ਲੰਬਾ ਨਹੀਂ ਕਹਾਣੀ ਪਾਊਂਗਾ। ਇੱਕ, ਜਿੰਨੀ ਅੰਨੇਵਾਹ ਜਿਹੜੀ ਖੁਦਾਈ ਕੀਤੀ ਆ ਇੱਕ ਪਾਸੇ ਤੇ, ਜਿਹੜੀ ਕੁਲਬੀਰ ਜੀ ਗੱਲ ਕਹਿ ਰਹੇ ਆ, ਇੱਕ ਪਾਸੇ ਤੇ ਆ ਕਿ ਜਿਹੜੇ ਚੋ ਸੀ, ਨੈਚੁਰਲ ਵਹਾਅ ਸੀ, ਉਹਨਾਂ ਨੂੰ ਬੰਦ ਕਰਕੇ ਉੱਥੇ ਰੀਅਲ ਸਟੇਟ ਬਿਲਡਰਸ ਨੇ ਕੁਛ ਕਰ ਲਿਆ, ਕਿਸੇ ਨੇ ਖੇਤ ਬਣਾ ਲਏ, ਕਿਸੇ ਨੇ ਕੁਛ ਕਰ ਲਿਆ, ਉਹਦੇ ਨਾਲ ਜਿਹੜਾ ਪਾਣੀ ਇੱਕਦਮ ਜਦੋਂ ਉਛਾਲਾ ਆਉਂਦਾ ਤਾਂ ਉਹ ਕਿਤੇ ਉਹਨੂੰ ਰਾਹ ਨਹੀਂ ਲੱਭਦਾ, ਉਹ ਫਿਰ ਹੜ੍ਹ ਵਾਂਗੂ ਸਿਚੁਏਸ਼ਨ ਹੁੰਦੀ। ਦੂਜੀ, ਜਿਹੜੀ ਅੰਨੇਵਾਹ ਖੁਦਾਈ ਕਰ ਕਰਕੇ, ਹੁਣ ਬਾਜਵਾ ਸਾਹਿਬ ਨੇ ਆਪਣੇ ਹੀ ਕਾਂਗਰਸ ਦੇ ਉਹਨਾਂ ਨੇ ਕਿਹਾ, ਐਮ ਪੀ ਨੇ, ਕਿ 100 ਫੁੱਟ ਡੂੰਘਾ ਚੱਕੀ ਪੁਲ ਦੇ ਲਾਗੇ ਤੁਸੀਂ ਕਰਤਾ, ਚੱਕੀ ਪੁਲ ਰੁੜ ਜਾਣਾ, ਪਤਾ ਨਹੀਂ ਹੁਣ ਬਚਿਆ ਕਿ ਰੁੜ ਜੂਗਾ। ਪਰ ਉਹਨਾਂ ਨੇ ਇਹ ਆਪਣੇ ਹੀ ਚੀਫ ਮਿਨਿਸਟਰ ਨੂੰ ਕਿਹਾ, ਆਪਣੀ ਪਾਰਟੀ ਵੱਲੋਂ ਵੀ ਕੀ ਕਰਦੇ ਨੇ? ਉਦੋਂ ਵੀ ਕਹਿਣਾ ਚਾਹੀਦਾ, ਬਾਜਵਾ ਸਾਹਿਬ ਅੰਦਰ ਰਹਿੰਦੇ ਹੁੰਦੇ ਸੀਗੇ ਜਦੋਂ ਇੱਕ ਮਿਕਸ ਸੀ ਸਾਰੇ, ਉਦੋਂ ਕਿਉਂ ਨਹੀਂ ਕਹਿੰਦੇ ਸੀਗੇ? ਆਹੋ ਨਹੀਂ, ਚਲੋ ਸਵਾਲ ਇਹ ਵੀ ਹੈਗਾ ਨਾ, ਲੇਟ, ਅਸੀਂ ਲੇਟ ਸਵਾਲ ਪੁੱਛਦੇ ਹਾਂ, ਪਤਾ ਨਹੀਂ ਕਿਉਂ ਲੇਟ ਸਵਾਲ ਕਰਦੇ। ਤੀਸਰੀ ਗੱਲ ਜਿਹੜੀ ਹੈ ਕਿ ਜਿਹੜੀ ਸਾਡੇ ਜਿਹੜਾ ਜਨਰਲੀ ਕਲਾਈਮੇਟ ਹੁਣ ਪੱਛਮੀ ਘਾਟ ਦੇ ਉੱਤੇ ਵੀ ਤੁਸੀਂ ਸਾਰਿਆਂ ਨੇ ਜਾਣਦਾ, ਮੈਂ ਉੱਥੇ ਗੋਆ 'ਚ ਰਹਿ ਕੇ ਆਇਆ, ਉਹਦੀ ਵੀ ਤਬਾਹੀ ਉਸੇ ਤਰ੍ਹਾਂ ਹੀ ਆ ਜਿਵੇਂ ਹਿਮਾਚਲ ਦੀ ਅਸੀਂ ਤਬਾਹੀ, ਦਰਖਤ ਅੰਨੇਵਾਹ ਵੱਡੇ ਆ, ਉਹਦੇ ਨਾਲ ਲੈਂਡਸਲਾਈਡ ਹੋ ਰਹੀ ਆ, ਤੁਸੀਂ ਦੇਖੋ। ਅਤੇ ਉਹਦੇ 'ਚ ਕੁਦਰਤੀ ਆ ਕਿ ਜਿਹੜੇ ਚੀਜ਼ਾਂ ਨੇ, ਜਿਹੜੀ ਰੱਬ ਨੇ ਇੰਨੀ ਸਦੀਆਂ ਦੀ, ਹਜ਼ਾਰਾਂ ਸਾਲਾਂ ਦੀ ਕੋਈ ਚੀਜ਼ ਬਣੀ ਆ, ਉਹਨੂੰ ਤੁਸੀਂ ਅੰਨੇਵਾਹ ਕੱਟ ਕੇ ਸੁੱਟ ਦੋਗੇ ਤਾਂ ਫਲੋ ਜ਼ਿਆਦਾ ਬਣੂਗਾ, ਜੜ੍ਹਾਂ ਜਿਹੜੀਆਂ ਮਿੱਟੀ ਨੂੰ ਵੀ ਫੜ ਕੇ ਰੱਖਦੀਆਂ, ਫਲੋ ਨੂੰ ਵੀ ਰੋਕਦੀਆਂ। ਉਹ ਸਾਰੇ ਹੋਣ ਕਰਕੇ ਇਹ ਜਿਹੜਾ ਸਾਡੀ ਡਿਜ਼ਾਸਟਰ ਜਿਹੜੀ ਆ ਉਹ ਮਲਟੀਪਲਾਈ ਹੋ ਜਾਂਦੀ। ਪਾਣੀ ਹੁਣ ਇਹ ਕਹਿ ਰਹੇ ਇਕਬਾਲ ਜੀ ਕਿ ਦਿੱਲੀ ਦੀ ਜ਼ਿੰਮੇਵਾਰੀ, ਦਿੱਲੀ ਨੇ ਹੁਣ ਪਾਣੀ ਤਾਂ ਨਹੀਂ ਭੇਜ ਦਿੱਤਾ ਨਾ, ਬੱਦਲ ਤਾਂ ਨਹੀਂ ਭੇਜ ਦਿੱਤੇ, ਦਿੱਲੀ ਨੇ, ਦਿੱਲੀ ਕੰਟਰੋਲ ਕਰੋ ਜਿਹੜਾ ਹੁਣ ਪਾਣੀ ਇੰਨਾ ਡਿੱਗ ਪਿਆ ਉਹਦਾ ਕਿਵੇਂ? ਇਸ ਕਰਕੇ ਲੋੜ ਇਹ ਹੈਗੀ ਹੈ, ਤੁਸੀਂ ਜਿਹੜਾ ਨੀਦਰਲੈਂਡ ਦੀ ਗੱਲ ਕਹੀ ਉਹ ਬਿਲਕੁਲ ਸਹੀ ਗੱਲ ਆ, 50% ਨੀਦਰਲੈਂਡ ਸਮੁੰਦਰ ਦੇ ਉੱਤੋਂ 1 ਮੀਟਰ ਉੱਚਾ ਆ ਸਿਰਫ, ਤੁਸੀਂ ਦੇਖ ਲਓ ਵੀ ਮੜ ਜਾ ਵੀ ਕੁਛ ਵੀ ਹੋਵੇ ਤਾਂ ਉਹ ਇਕਦਮ ਡੁੱਬ ਸਕਦਾ, ਔਰ ਉਹਨਾਂ ਦਾ ਹੋਇਆ ਅੱਜ ਤੋਂ 1953 ਵਿੱਚ, ਕਿੰਨੇ ਸਾਲ ਪਹਿਲਾਂ ਦੀ ਗੱਲ, 800 ਬੰਦਾ ਮਰਿਆ ਸੀ, ਬਿਲਕੁਲ ਬਿਲਕੁਲ 1800 ਤੋਂ ਉੱਪਰ ਬੰਦੇ ਮਰੇ ਔਰ ਕਾਫੀ ਨੁਕਸਾਨ ਹੋਇਆ। ਉਹਨੂੰ ਉਸੇ ਵੇਲੇ ਹੀ ਉਹਨਾਂ ਨੇ ਦੇਖ ਲਿਆ ਕਿ ਹੁਣ ਸਾਨੂੰ ਕੁਛ ਨਾ ਕੁਛ ਕਰਨਾ ਪਊ, ਔਰ ਉਹਨਾਂ ਨੇ ਫੈਸਲਾ ਕੀਤਾ, ਔਰ ਅੱਜ ਸਭ ਤੋਂ ਵਧੀਆ ਜੇ ਤੁਸੀਂ ਦੁਨੀਆ 'ਚ ਕਹੋ ਕੋਈ ਇਹੋ ਜਿਹਾ ਜਿਹੜਾ ਡਿਜ਼ਾਸਟਰਮੈਂਟ ਪਾਣੀ ਦੇ ਵੱਲੋਂ, ਉਹ ਉਹਨਾਂ ਦਾ ਹੈ, ਹਾਲਾਂਕਿ ਸਭ ਤੋਂ ਵਲਨਰੇਬਲ ਆ, ਉਹਨਾਂ ਨੇ ਜਿੱਥੇ ਬੰਨ੍ਹ ਬਣਾਏ, ਉਹਨਾਂ ਨੇ ਡਾਇਕਸ ਬਣਾਈਆਂ, ਉਹਨਾਂ ਨੇ ਜਿਹੜੇ ਪਾਣੀ ਨੂੰ ਕੱਢਣ ਵਾਲੇ ਵੱਡੇ ਵੱਡੇ, ਜੇ ਕਿਤੇ ਆ ਵੀ ਜਾਏ ਤਾਂ ਜਿਹਨੂੰ ਸਟੋਮਸ ਕਹਿੰਦੇ ਆ, ਵਾਟਰ ਸਟੋਮਸ ਬਣਾਏ। ਮੇਰਾ ਖਿਆਲ ਹੈ ਕਿ ਇਹ ਠੀਕ ਗੱਲ ਕਹਿ ਕੇ ਗਏ ਆ, ਸਾਨੂੰ ਇਹ ਸਿੱਖਣ ਦੀ ਵੀ ਲੋੜ ਹੈ, ਅਸੀਂ ਕਰਦੇ ਕੁਛ ਨਹੀਂ ਹੈ। ਆਹ 25 ਲੱਖ ਰੁਪਈਆ ਚਾਹੀਦਾ ਸੀ ਘੱਗਰ ਦੇ ਉੱਤੇ, ਡੀਸੀ ਨੂੰ ਦਿੱਤਾ ਨਹੀਂ, ਅਤੇ 6 ਦਿਨ ਉੱਥੇ ਹਾੜਾ ਆ ਰਿਹਾ, ਕਿੰਨੇ ਪਿੰਡ ਦੀ ਤਬਾਹੀ ਹੋ ਗਈ, ਮਗਰ ਉਹ ਕਿੰਨੇ ਕਰੋੜ ਦਾ ਨੁਕਸਾਨ ਹੋਇਆ, ਉਹ ਇੰਨਾ ਸੀ ਕਿ ਬੰਨ ਨੂੰ ਪੱਕਾ ਕਰਨਾ, ਸਾਡੇ ਇਹ ਧਿਆਨ ਹੈ ਨਹੀਂ। ਅਸੀਂ ਫਿਰ ਬਾਅਦ 'ਚ ਕਹਿੰਦੇ ਗਰਦਾਵਰੀ ਕਰਾਵਾਂਗੇ, ਗਰਦਾਵਰੀ ਉੱਥੇ ਵੀ ਹੋਈ ਆ, ਉਹ ਪੋਲਿਟਿਕਸ ਹੋ ਗਿਆ, ਹੇਵਤ ਕਰ ਮਿਲਿਆ ਉਹਨਾਂ ਨੂੰ, ਪੋਲਿਟਿਕਸ ਹੋ ਗਈ, ਪੋਲਿਟਿਕਸ ਹੋਊਗੀ ਕਿ ਆਹ ਦੇਖੋ ਅਸੀਂ ਕਿੱਡੇ ਤੁਹਾਡੇ ਜਿਹੜੇ ਲੋਕਾਂ ਦਾ ਧੰਨਵਾਦ ਲੈਣ ਲਈ, ਲੋਕਾਂ ਦੀਆਂ ਜਿਹੜੀਆਂ ਸਿਫਤਾਂ ਕਰਾਉਣ ਲਈ ਉੱਥੇ ਜਾ ਕੇ ਆਪਣੀ ਥੈਲੀ ਲੈ ਕੇ ਜਾਣਗੇ। ਠੀਕ ਹੈ, ਰਵਿੰਦਰ ਕੌਰ ਜੀ, ਇਹ ਜਿਹੜੀ ਗੱਲ ਤੁਸੀਂ ਕਰ ਰਹੇ ਕ੍ਰਾਈਸਿਸ ਮੈਨੇਜਮੈਂਟ ਵਾਲੀ, ਮੇਰਾ ਸਵਾਲ ਇਹ ਹੈ ਕਿ ਨੀਦਰਲੈਂਡ ਡੈਲਟਾ ਪਲਾਨ 'ਤੇ ਕੰਮ ਕੀਤਾ ਹੈਗਾ ਸੀਗਾ, ਅਸੀਂ ਫਾਲਟੀ ਪਲਾਨ 'ਤੇ ਕੰਮ ਕਰਦੇ ਪਏ ਹਾਂ ਕਿ? ਅਸੀਂ ਕਿਸੇ ਵੀ ਪਲਾਨ 'ਤੇ ਕੰਮ ਨਹੀਂ ਕਰ ਰਹੇ, ਸਾਡੇ ਕੋਲ ਕੋਈ ਡਿਜ਼ਾਸਟਰ ਮੈਨੇਜਮੈਂਟ ਦਾ ਪਲਾਨ ਹੀ ਨਹੀਂ ਹੈ। ਸਾਨੂੰ ਚਾਹੀਦਾ ਹੈ ਕਿ ਜਦੋਂ ਸਾਨੂੰ ਪਤਾ ਹੈ ਕਿ ਇਹ ਵਲਨਰੇਬਲ ਏਰੀਆਜ਼ ਨੇ, ਫਲੱਡਿੰਗ
ਸਾਨੂੰ ਇੱਕ ਡਿਜ਼ਾਸਟਰ ਮੈਨੇਜਮੈਂਟ ਪਲਾਨ ਬਣਾਉਣਾ ਚਾਹੀਦਾ ਸੀਗਾ ਔਰ ਉਹਦੇ 'ਚ ਫਲੱਡ ਮੈਨੇਜਮੈਂਟ ਰਿਸਕ ਜ਼ੋਨਸ ਬਣਨੇ ਚਾਹੀਦੇ ਸੀਗੇ, ਇੱਕ ਅਨਾਲਿਸਿਸ ਹੋਣਾ ਚਾਹੀਦਾ ਸੀਗਾ, ਤਾਂ ਹੀ ਰਿਸਕ ਰਿਡਿਊਸ ਹੋਏਗਾ। ਸਾਡੇ ਕੋਲ ਇਸ ਕਿਸਮ ਦਾ ਕੋਈ ਪਲਾਨ ਨਹੀਂ ਹੈ ਔਰ ਮੈਂ ਪਹਿਲੇ ਵੀ ਕਹਿ ਚੁੱਕੀ ਹਾਂ, ਅਸੀਂ ਖਾਲੀ ਰਿਲੀਫ ਔਰ ਰੈਸਕਿਊ 'ਤੇ ਕੰਮ ਕਰਦੇ ਹਾਂ, ਉਹ ਰਿਲੀਫ ਰੈਸਕਿਊ ਖਾਲੀ ਡਿਜ਼ਾਸਟਰ ਮੈਨੇਜਮੈਂਟ ਨਹੀਂ ਹੁੰਦਾ। ਸਾਨੂੰ ਇੱਕ ਹਜ਼ਾਰਡ ਅਨਾਲਿਸਿਸ ਕਰਨਾ ਹੋਏਗਾ, ਰਿਸਕ ਅਨਾਲਿਸਿਸ ਕਰਨਾ ਹੋਏਗਾ, ਵਲਨਰੇਬਿਲਿਟੀ ਅਨਾਲਿਸਿਸ ਕਰਨਾ ਹੋਏਗਾ, ਵਲਨਰੇਬਲ ਏਰੀਆਜ਼ ਫਲੱਡਸ ਦੇ ਕੱਢਣੇ ਹੋਣਗੇ, ਉਸ ਤੋਂ ਬਾਅਦ ਸਾਨੂੰ ਪਲਾਨ ਬਣਾਉਣੇ ਪੈਣਗੇ ਔਰ ਪਲਾਨ ਦੇ ਵਿੱਚ ਸਾਰੇ ਸਟੇਕ ਹੋਲਡਰਸ ਡਿਸਾਈਡ ਕਰਨੇ ਪੈਣਗੇ ਵੀ ਕਿਸਨੇ ਕੀ ਕੰਮ ਕਰਨਾ। ਸਿਆਸਤ ਦੇ ਨਾਲ ਕੰਮ ਚੱਲੇਗਾ ਨਹੀਂ ਔਰ ਸਾਨੂੰ ਮਿਲ ਜੁਲ ਕੇ ਇੱਕ ਪਲਾਨ ਬਣਾਉਣ ਦੀ ਲੋੜ ਹੈ ਔਰ ਉਹ ਪਲਾਨ ਵੀ ਇੱਕ ਡਿਜ਼ਾਸਟਰ ਮੈਨੇਜਮੈਂਟ ਪਲਾਨ ਹੋਏ ਔਰ ਅਸੀਂ ਸੈਂਡਾਈਟ ਡੈਕਲਰੇਸ਼ਨ, ਇੰਡੀਆ ਇਜ਼ ਅ ਸਿਗਨੇਟਰੀ ਟੂ ਸੈਂਡਾਈਟ ਡੈਕਲਰੇਸ਼ਨ ਔਰ ਸਾਨੂੰ ਆਪਣੀ ਕਮਿਊਨਿਟੀਜ਼ ਨੂੰ ਐਮਪਾਵਰ ਕਰਨਾ ਹੈ, ਉਹਨਾਂ ਦੀ ਕਪੈਸਿਟੀ ਬਿਲਡ ਕਰਨੀ ਹੈ। ਸਾਨੂੰ ਉਦੋਂ ਦੀ ਕਮਿਊਨਿਟੀਜ਼ ਚਾਹੀਦੀਆਂ ਨੇ ਜਿਨ੍ਹਾਂ ਦੀ ਕੋਪਿੰਗ ਕਪੈਸਿਟੀ ਅਸੀਂ ਡਿਵੈਲਪ ਕਰ ਚੁੱਕੇ, ਚਾਹੇ ਅਵੇਅਰਨੈਸ ਦੇ ਨਾਲ, ਚਾਹੇ ਐਜੂਕੇਸ਼ਨ ਦੇ ਨਾਲ ਔਰ ਚਾਹੇ ਉਹਨਾਂ ਨੂੰ ਰੈਜ਼ੀਲੀਐਂਟ ਬਣਾ ਕੇ। ਇਹ ਇਸ ਟਾਈਮ ਦਿਸ ਇਜ਼ ਦ ਨੀਡ ਆਫ ਦੀ ਆਰ, ਨੀਡ ਆਫ ਦ ਆਰ। ਕੁਲਵੀਰ ਸਿੰਘ ਸਿੱਧੂ ਸਾਹਿਬ, ਇੱਕ ਸਵਾਲ ਮੈਨੂੰ ਬੜਾ ਬਹੁਤ ਲੋਕਾਂ ਨੇ ਵੀ ਪੁੱਛਿਆ ਹੈਗਾ, ਉਹ ਸਵਾਲ ਮੈਂ ਤੁਹਾਡੇ ਜ਼ਰੀਏ ਦਰਸ਼ਕਾਂ ਤੱਕ ਪਹੁੰਚਾਉਣਾ ਹੈ, ਬਹੁਤ ਇਮਾਨਦਾਰ ਨਾਲ ਮੈਨੂੰ ਜਵਾਬ ਚਾਹੀਦਾ। ਕਹਿੰਦੇ ਵੀ ਪੋਲੀਟਿਕਸ ਜਾਂ ਅਫਸਰ ਇਹ ਚਾਹੁੰਦੇ ਆ ਕਿ ਹੜ ਆਉਣ, ਉਸ ਤੋਂ ਬਾਅਦ ਫੰਡਸ ਆਉਣ ਅਤੇ ਫਿਰ ਅਸੀਂ ਉਹਦੇ ਵਿੱਚੋਂ ਕੁਛ ਖਾਈਏ, ਇਹ ਸਵਾਲ ਵਾਜਬ ਹੈ ਜਾਂ ਨਹੀਂ? ਉਹ ਬੁੱਢੀ ਸੱਚਾਈ ਪੁਕਾਰਦੀ ਹੈ, ਸੱਚਾਈ ਕੂਕਦੀ ਹੈ, ਕਿਉਂਕਿ ਸਰਕਾਰਾਂ ਫੇਲ ਹੋ ਗਈਆਂ ਜਿੱਥੋਂ ਤੱਕ ਪਬਲਿਕ ਵੈਲਫੇਅਰ ਅਤੇ ਪਬਲਿਕ ਦੇ ਭਲਾਈ ਦਾ ਤਲਕ ਹੈ, ਉਹਦੇ ਨਾਲ ਜਿਹੜਾ ਸਾਡਾ ਸਿਸਟਮ ਹੈ ਉਹ ਫੇਲ ਹੋ ਗਿਆ। ਬਹੁਤ ਦੂਰ ਨਾ ਜਾਓ, ਇਹ ਜਦੋਂ ਸਦੀ ਪਲਟੀ ਉਦੋਂ ਬਾਅਦ ਸਾਡੀਆਂ ਦੋ ਹੀ ਸਰਕਾਰਾਂ ਆਈਆਂ ਨਾ, ਅਤੇ ਦੋਨਾਂ ਹੀ ਸਰਕਾਰਾਂ ਨੇ ਜਿਹੜਾ, ਮੈਨੂੰ ਇਹ ਦੱਸੋ ਕਿ 1988 ਦੇ ਵਿੱਚ ਵੀ ਇਸ ਤਰ੍ਹਾਂ ਦੇ ਫਲੱਡ ਆਏ, ਉਦੋਂ ਫਲੱਡ ਗੇਟ ਖੁੱਲ੍ਹੇ ਔਰ ਇੱਕ ਚੀਫ ਇੰਜੀਨੀਅਰ ਤੱਕ ਬੰਦੇ ਦੇ ਕੁਰਬਾਨੀ ਦਿੱਤੀ ਗਈ, ਕਿਉਂਕਿ ਲੋਕਾਂ ਦਾ ਗੁੱਸਾ ਸੀ, ਰੋਹ ਸੀ। ਹੁਣ ਵੀ ਉਹੀ ਹਾਲਾਤ ਹੈ। ਇਹਦੇ ਇਨ ਬਿਟਵੀਨ ਸਿਸਟਮ ਨੇ ਕੀ ਇੰਨਾ ਵੀ ਵਰਕ ਕੀਤਾ ਕਿ ਜਿਹੜੇ ਸਾਡੇ ਦਰਿਆ ਹੈ ਉਹਨਾਂ ਦੇ ਜਿਹੜੇ ਐਮਬੈਂਕਮੈਂਟ ਹੈ, ਜਿਹੜੀਆਂ ਆਬਾਦੀਆਂ ਦੇ ਨੇੜੇ ਹੈ, ਉਹਦੀ ਕੈਨਲਾਈਜੇਸ਼ਨ, ਚੈਨਲਾਈਜੇਸ਼ਨ ਹੋ ਸਕੇ। ਸਾਰੀਆਂ ਠੀਕ ਹੈ, ਕੈਨਲਾਈਜੇਸ਼ਨ, ਚੈਨਲਾਈਜੇਸ਼ਨ, ਮੈਂ ਸਾਰੀ ਗੱਲ ਸਮਝਦਾ। ਸਿਸਟਮ ਫੇਲ ਹੋ ਗਿਆ। ਸਵਾਲ ਬੜਾ ਸਧਾਰਨ ਕਿ ਤੁਹਾਨੂੰ ਕੀਤਾ ਸੀਗਾ, ਉਹ ਆਮ ਲੋਕਾਂ ਦਾ ਸਵਾਲ ਹੈ, ਜਿਹੜੇ ਆਮ ਲੋਕ ਸਵਾਲ ਕਰਦੇ ਉਹਨਾਂ ਦਾ ਜਵਾਬ ਜ਼ਰੂਰ ਲੈਣਾ ਹੁੰਦਾ, ਉਹਦਾ ਸਵਾਲ ਮੈਨੂੰ ਸਪਸ਼ਟ ਰੂਪ ਵਿੱਚ ਚਾਹੀਦਾ। ਜਦੋਂ ਸਿਸਟਮ ਫੇਲ ਹੋ ਜੇ ਤਾਂ ਉਸ ਨੂੰ ਜੋ ਕਵੇ ਉਹ ਸੱਚ ਹੀ ਗੱਲ ਲੱਗਦੀ। ਇਹ ਸੱਚ ਹੈ, ਇਹ ਸੱਚ ਲੱਗਦੀ ਹੈ, ਲੱਗਦੀ ਹੈ, ਸੱਚ ਹੈ ਕਿ ਨਹੀਂ? ਹਾਂ, ਪਰ ਸਾਰੇ ਨਹੀਂ ਕੁਝ ਹੱਦ ਤੱਕ ਤਾਂ ਹੈ। ਹਾਂ, ਕਿੰਨੇ ਪਰਸੈਂਟੇਜ ਅਸੀਂ ਕਹਿ ਸਕਦੇ? ਵੱਡੀ ਹੱਦ ਤੱਕ, ਕੋਈ ਵੱਡੀ ਹੱਦ ਤੱਕ। ਸਤਿੰਦਰ ਗਿੱਲ, ਤੁਸੀਂ ਇਸ ਸਵਾਲ ਨਾਲ ਇਤਫਾਕ ਰੱਖ? ਮੈਂ ਸਹਿਮਤ, ਬਿਲਕੁਲ। ਇਕਬਾਲ ਸਿੰਘ, ਹਾਂਜੀ ਬਿਲਕੁਲ, ਕਿਉਂਕਿ ਸਿੰਚਾਈ ਵਿਭਾਗ ਬਣਿਆ ਹੋਇਆ, ਤੁਸੀਂ ਦੇਖ ਲਓ ਉਹਦੇ 'ਚ ਕੀ ਹੈ, ਸਾਰਾ ਸਾਲ ਉਹਨਾਂ ਨੂੰ ਤਨਖਾਹਾਂ ਦਿੰਦੇ ਅਸੀਂ ਬਿਠਾ ਕੇ, ਪਰ ਜਦੋਂ ਆ ਘਨੌਰ ਟੁੱਟਿਆ ਉਹ ਪਲਾਜ਼ਾ ਅੜ ਗਏ, ਉਹ ਕੀ ਕਰਦੇ ਸੀ ਉਹਨਾਂ ਦੀ, ਕਿਉਂ ਸਾਡੇ ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਡਿਪਾਰਟਮੈਂਟ ਪਰ ਖਰਚਾ ਹੋ ਰਿਹਾ, ਪਰ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਅਫਸਰਾਂ ਦੇ ਜ਼ਿੰਮੇਵਾਰੀ ਤੈਅ ਕਰਦੇ ਵੀ ਤੁਸੀਂ ਹੁਣ ਤੱਕ ਕੀ ਕਰਦੇ ਰਹੇ? ਉਹਨਾਂ ਨੂੰ ਜਿਵੇਂ ਸਾਲ ਬਾਅਦ ਕਿਹੜੀ ਪ੍ਰੋਬਲਮ ਆਉਣੀ, ਉਹਨੂੰ ਅੱਜ ਉਹਨੂੰ ਨੋਟਿਸ ਸਰਕਾਰ ਦੇ ਲਾਉਣਾ ਚਾਹੀਦਾ। ਹੁਣ ਕਿੰਨੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਹੈ, ਜਾਂ ਕਾਰਵਾਈ ਹੋਣੀ ਨਹੀਂ ਚਾਹੀਦੀ? ਫਜ਼ੂਲ ਦਾ ਸਵਾਲ ਹੈ, ਕੁਦਰਤ ਤੇ ਕੇਸ ਕਰੀਏ। ਸਵਾਲ ਤੁਹਾਡਾ ਸਹੀ ਹੈ, ਕੁਦਰਤ ਤੇ ਕੇਸ ਕਰੀਏ। ਨਹੀਂ, ਕੁਦਰਤ ਤੇ ਕੇਸ ਕੀ ਕਰਨਾ, ਕੁਦਰਤ ਦੇ ਤੇ ਅਸੀਂ ਕਿਰਾਏਦਾਰ ਹਾਂ, ਇਸ ਉਹਨੂੰ ਅਸੀਂ ਪਲੈਨਟ ਅਰਥ ਤੇ ਕਿਰਾਏਦਾਰਾਂ ਤੇ ਅਸੀਂ ਖਰਾਬ ਕਰਤਾ ਪਲੈਨਟ ਅਰਥ, ਠੀਕ ਹੈ, ਇਹ ਤੋਂ ਵੱਡਾ ਪਾਪ ਕੀ ਕਰਨਾ ਅਸੀਂ? ਮੈਂ ਤਾਂ ਇਹ ਗੱਲ ਕਰਦਾ ਵੀ ਕਸੂਰਵਾਰ ਸਰਕਾਰਾਂ ਨੇ, ਐਂਡ ਹੁਣ ਕਿਸੇ 'ਤੇ ਐਕਸ਼ਨ ਕੀ ਲੈਣਾ? ਪਹਿਲੀ ਗੱਲ ਤਾਂ ਕੇਪੀ ਜੀ, ਆਪਾਂ ਆਪਣੇ ਮੁਲਕ ਨੂੰ ਪਿਆਰ ਹੀ ਨਹੀਂ ਕਰਦੇ। ਜਿੰਨੀ ਦੇਰ ਤੱਕ ਮੁਲਕ ਨਾਲ ਪਿਆਰ ਨਹੀਂ ਹੋਏਗਾ, ਉਨੀ ਦੇਰ ਤੱਕ ਇਹ ਸਿਸਟਮ ਸੈੱਟ ਨਹੀਂ ਹੋਣੇ। ਸਿੱਧੂ ਸਾਹਿਬ ਨੇ ਗੱਲ ਕੀਤੀ ਪਲਾਂਟੇਸ਼ਨ ਦੀ, ਗੱਲ ਕੀਤੀ ਅਰਬਨਾਈਜੇਸ਼ਨ ਦੀ, ਗੱਲ ਕੀਤੀ, ਇਹ ਸੱਚੀਆਂ ਨੇ ਗੱਲਾਂ। ਅਸੀਂ ਸਾਰੇ ਕਸੂਰਵਾਰ, ਆਪਾਂ ਸਾਰੇ ਹੀ ਬੈਠੇ ਇੱਥੇ ਜ਼ਿੰਮੇਵਾਰ ਹਾਂ ਆਉਣ ਵਾਲੀ ਜਨਰੇਸ਼ਨ। ਤੁਹਾਨੂੰ ਲੱਗਦਾ ਕਿ ਲੈਂਡ ਮਾਫੀਆ ਨੇ ਖਾ ਲਿਆ ਪੰਜਾਬ? ਦੇਖੋ, ਲੈਂਡ ਮਾਫੀਆ ਦਾ ਹੁਣ ਆਪਾਂ ਕਿਸ ਪਾਸੇ ਲੈ ਕੇ ਜੇ, ਲੈਂਡ ਮਾਫੀ ਦਾ ਕੋਈ ਇਸ਼ੂ ਨਹੀਂ ਹੈਗਾ। ਨਹੀਂ, ਲੈਂਡ ਮਾਫੀਆ ਨੇ ਖਾ ਲਿਆ ਪੰਜਾਬ ਇਸ ਇਲਜ਼ਾਮ ਦੇ ਨਾਲ, ਅਕਾਲੀ ਦਲ ਤਾਲੁਕ। ਲੈਂਡ ਮਾਫੀਆ ਉਹ ਹੈ ਜਿੱਥੇ ਇਲੀਗਲ ਕਾਲੋਨੀਜ਼ ਨੂੰ ਲਾਇਸੈਂਸ ਦਿੱਤੇ ਜਾਂਦੇ ਆ, ਜਾਂ ਤਹਿਸੀਲਦਾਰ ਇਲੀਗਲ ਕਾਲੋਨੀਜ਼ ਦੀ ਰਜਿਸਟਰੀਆਂ ਕਰ ਰਹੇ, ਉਹ ਮਾਫੀਆ। ਇਟ ਇਜ਼ ਨਾਟ ਓਨਲੀ ਸਾਡਾ ਜੰਗਲ ਦਾ ਏਰੀਆ ਜਿਹੜਾ ਖਤਮ ਹੋ ਰਿਹਾ, ਜਿਹੜੇ ਜੰਗਲ ਦਾ ਏਰੀਆ ਖਤਮ ਹੋ ਰਿਹਾ ਜਿਨ੍ਹਾਂ ਨਾਲ ਅਸੀਂ ਹੜ ਰੋਕਦੇ ਸੀ, ਸਾਰੇ ਰਲੇ ਉਸ ਦੇ ਵਿੱਚ ਅਸੀਂ ਫੇਲ ਹੋ ਗਏ, ਬਿਲਕੁਲ ਫੇਲ ਹੋਏ, ਬਿਲਕੁਲ ਫੇਲ ਹੋ ਗਏ। ਛੋਟਾ ਬ੍ਰੇਕ ਲੈਣਾ, ਫਿਰ ਤੋਂ ਵਾਪਸ ਆਊਂਗਾ। ਅਸੀਂ ਕਰ ਕੁਛ ਨਹੀਂ ਸਕਦੇ, ਪਰ ਸਵਾਲ ਤਾਂ ਪੁੱਛ ਸਕਦੇ ਹਾਂ ਨਾ, ਜੇ ਸਵਾਲ ਨਹੀਂ ਪੁੱਛਾਂਗੇ ਇਹਨਾਂ ਜਵਾਬ ਮਿਲਣਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਇਹ ਹੜ ਆਉਂਦੇ ਕਿਉਂ ਹੈਗੇ ਆ, ਇਹ ਹੜ ਆਉਂਦੇ ਨਹੀਂ, ਹੜ ਲਿਆਉਂਦੇ ਜਾ ਰਹੇ ਹੈਗੇ ਆ, ਇਸ ਨੂੰ ਸਮਝਣ ਦੀ ਜ਼ਰੂਰਤ ਹੈ ਕੀ ਆ, ਹੜ ਲਿਆਉਂਦੇ ਕਿਉਂ ਜਾ ਰਹੇ ਹੈਗੇ ਆ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ। ਸਵਾਲ ਇੱਕੋ ਪੁੱਛ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕੁਦਰਤੀ ਆਫਤ ਦੇ ਅਲਰਟ ਦੇ ਬਾਵਜੂਦ ਵੀ ਸਿਸਟਮ ਬੇਵਸ ਕਿਉਂ? ਸਿੱਧੂ ਸਾਹਿਬ, ਕੁਲਵੀਰ ਜੀ, ਕੁਲਵੀਰ ਜੀ, ਸਵਾਲ ਹੈ ਪ੍ਰੋਫੈਸਰ ਸਾਹਿਬਾਂ ਨੇ ਜਿਹੜੀ ਗੱਲ ਕਹੀ, ਮੈਂ ਇੱਕ ਸਵਾਲ ਡਿਜ਼ਾਸਟਰ ਮੈਨੇਜਮੈਂਟ ਮੈਂ ਥੋੜ੍ਹਾ ਸਵਾਲ ਜੋੜਨਾ ਚਾਹੁੰਦਾ ਸੀ, ਵੀ ਹੜ ਆਉਂਦੇ ਨਹੀਂ, ਹੜ ਲਿਆਉਂਦੇ ਜਾ ਰਹੇ ਹੈਗੇ,
जी इस सवाल का कोई मतलब है इस डिबेट दे विच? बड़ा वड्डा मतलब है जी, जवाब दो सर। ओ यही तो शुरू ही मैं इतों किया कि उपरों असी डिफोरेस्टेशन कर रहे हैं, थले असी इन द नेम ऑफ कॉलोनाइजेशन उन्होंने रोकां पा रहे हैं। जितों तक सिस्टम फेलियर की गल है, एडहॉकिज्म चल रहा है। अदरवाइज जिस तरह प्रोफेसर साहबा ने कहा कि डिजास्टर मैनेजमेंट बड़ा इंपॉर्टेंट है कि आफ्टर द डिजास्टर व्हाट टू डू, उदू पहले कि जो प्रिपेयरनेस का पार्ट है वो वाल कोई ध्यान नहीं। अदरवाइज अप्रैल मई के डिप्टी कमिश्नर को फंड आते होंगे सी दरियावां के स्टड ते स्पर लाने लई, ताकि दरियावां स्टडी किया जाता साल दो साल महीने महीने कि दरिया किहड़े पासे नूं मार कर रहा है। ये तुहानूं पता है रावी ते सतलुज साडे कोल हैगे ते जां ब्यास है, मैंडरिंग हुंदे आ, ये अपने राह थोड़े बहुते अप डाउन करते रहिंदे आ। तो उस अज दी हालत यह बन गई है कि इकोनमीज कलैक्टिवली गवर्नमेंट्स दियाँ वट एवर इज़ द गवर्नमेंट उन्हां दी जे करना भी चाहुण तां पैसे है नहीं, खजाना खाली है, खजाने खाली आ, अपने तनखावां भी पूरियां हुंदियां। अदरवाइज़ ये फ्लड इस तरह लियांदे जा रहे हैं कि कोई प्रिपेयरनेस के उत्ते कोई दिसदा ही नहीं, नामो निशान नहीं दिसदा। कोई होर दसो, तुसीं कहिंदे डीसी साहब कोले फंड आउंदे हैगे आ, आउंदे सी, आउंदे सी, हुण हालात इहो जिहे फंड नहीं आउंदे हैगे, मेरा ख्याल नहीं आउंदे होणे। ठीक है, ठीक है, चलो तुहाडी गल दे विच कोई वजन हो सकदा। सवाल है सिद्धू साहब, जिहड़े डीसी है कि उह इलाके दे मालक हुंदे, जिले दे मालक हुंदे आ, कि उह सरकारां नूं लिख के भेजदे आ सानूं आह चीज़ां चाहीदियां हैगियां, इत्थे आह बन मजबूत होण वाले आ, घग्गर दरिया साडा उत्थों दा बन कमजोर हैगा, हरियाणे वल नूं असीं जाणदे हैगे आ, उत्थे सानूं बन मजबूत करने चाहीदे, दुआबे दे इलाके दे विच सानूं बन मजबूत करने बिल्कुल जी। वो स्टीरियोटाइप जिहड़ी फाइल मेरे वे चल रही सी ड्रेनेज दी ते ड्रेनेज डिपार्टमेंट दी, वो अज भी चलती होनी है, अज भी एस्टीमेट कागजां च चलदा रहना सब कुछ, वो कागजां च चलना ही चलना, उस तो बिना गुजारा ही कोई नहीं, पेपर राज है, ये हुंदा ही रहना। अल्टीमेटली गल उदों आउणी है कि जदों प्रिपेयरनेस दी बजाए तुहानूं पैसे अखीर च कहा जांदा है एक डिप्टी कमिश्नर नूं कि एमरजेंसी दे तौर ते 5 करोड़ रुपया लै लै, जिथे किते पानी चाढ़ी आवे उत्थे बोरियां ला दी, उत्थे उन्ना क सर बहुते इलाके इहो जिहे सिद्धू साहब, मैं प्रसन्न मजीत सिंह तुहाडे कोल आ रहा, बहुते इलाके इहो जिहे आ जिथे पिंडां वालिआं ने आप बन बनाए, उत्थे कोई सरकारी अफसर नहीं बोड़िया जाके, उत्थे पिंडां वालिआं ने आप ट्रालियां ते जा जा के आप JCB ला ला के बन मजबूत करन दी कोशिश लगे आ बेचारे, उत्थे उन्हां नाल कोई हादसा ही वापर सकदा हैगा, ते उन्हां नूं पता हैगा कि पंजाबी जिहड़े हैगे आपदे आप काम कर लैंदे, सानूं की लोड़ आ काम करन दी, इस तरह ते नहीं है, ते रिस्क ते उन्हां दा है, मजबूरन मस्की करनगे जदों जिहड़ी डिजास्टर मैनेजमेंट दी फोर्स भी आर्मी भी आई सी घग्गर दे उत्ते आ पिछे जे, तां उदों लोकां ने आप सारे नाल लोक लगे हुए सी, उह फिर भी 4-5 दिन लगे, छोटा जिहा पाड़ा सी, उह मुड़ के 100 फुट तक हो गया, ਇਹ ਤੇ ਉਹਨਾਂ ਨੇ ਲੋਕ ਤੇ ਲੱਗਦੇ ਆ, ਉਹਨਾਂ ਦੀ ਮਜਬੂਰੀ ਵੀ ਹੈਗੀ ਆ, ਹੁਣ ਵੀ ਲੋਹੀਆਂ ਖਾਸ ਕੋਲੇ ਇੱਕ ਬੰਨ ਟੁੱਟ ਗਿਆ, ਲੋਹੀਆਂ ਖਾਸ ਕੋਲੇ ਹੈ ਨਹੀਂ ਬਿਲਕੁਲ, ਆ ਜਿਹੜੀਆਂ ਰੋਪੜ ਵਾਲੀਆਂ ਤੁਸੀਂ ਜਿੰਨੀਆਂ ਵੀ ਆ ਫੋਟੋਆਂ ਦਿਖਾ ਲਈਆਂ, ਇਹਦੇ ਵਿੱਚ ਕਾਫੀ ਟ੍ਰੇਨਾਂ ਜੇ ਕੈਂਸਲ ਹੋ ਰਹੀਆਂ, ਇਹਦਾ ਮਤਲਬ ਹੈ ਰੇਲਵੇ ਟਰੈਕ ਵੀ ਰੋਪੜ ਤੋਂ ਨੰਗਲ ਤੱਕ ਦਾ ਡੁੱਬਿਆ ਪਿਆ, ਉਹਦੇ 'ਚ ਨੁਕਸਾਨ ਤੇ ਅਜੇ ਹੁਣ 2 ਦਿਨ ਬਾਅਦ ਸਾਰਾ ਪਤਾ ਲੱਗੂ, ਇਸ ਵੇਲੇ ਤਾਂ ਹਾਲ ਦਵਾਈ ਮਚਾਈ ਹੋਈ ਹੈ। ਪਰ ਇਹ ਗੱਲ ਠੀਕ ਹੈ ਕਿ ਜਦ ਤੱਕ ਇਹੋ ਜਿਹੀਆਂ ਗੱਲਾਂ 'ਚ ਲੋਕਾਂ ਦਾ ਸਾਥ ਨਹੀਂ ਲਿਆ ਜਾਵੇ, ਲੋਕ ਸਾਡੀਆਂ ਸਰਕਾਰਾਂ ਦੇ ਮਾਈਂਡ 'ਚੋਂ ਹੀ ਬਾਹਰ ਆ, ਉਹਨਾਂ ਨੂੰ ਐਂ ਲੱਗਦਾ ਕਿ ਜਿਵੇਂ ਇੱਕ ਕੋਈ ਕੋਲੋਨਾਈਜ਼ਰ ਆਏ ਹੋਏ ਹੁੰਦੇ ਆ, ਔਰ ਲੋਕਾਂ ਨੂੰ ਐਜ਼ ਏ ਸਬਜੈਕਟ ਟ੍ਰੀਟ ਕਰਦੇ ਆ। ਠੀਕ ਹੈ, ਅਸੀਂ ਤਾਕਤ ਵੰਡਣਾ ਨਹੀਂ ਚਾਹ ਰਹੇ ਨਾ, ਲੋਕਾਂ ਤੱਕ ਤਾਕਤ ਵੰਡਣਾ ਨਹੀਂ ਚਾਹ ਰਹੇ ਅਸੀਂ, ਨਹੀਂ ਤਾਕਤ ਕੀ ਆ, ਪਹਿਲਾਂ ਤਾਂ ਉਹਨਾਂ ਨੂੰ ਉਲਟਾ ਕੀਤਾ ਜਾ ਰਿਹਾ, ਤੁਸੀਂ ਤਾਕਤ ਕੀ ਆ, ਸਿਸਟੇਮੈਟਿਕਲੀ ਲੋਕਾਂ ਨੂੰ ਜਿਹੜਾ ਸਮਾਜਿਕ ਸਰਮਾਇਆ, ਸਾਡਾ ਸਮਾਜਿਕ ਸਰਮਾਇਆ ਕੀ ਹੁੰਦਾ ਆ ਕਿ ਲੋਕ ਪੜ੍ਹੇ ਲਿਖੇ ਹੋਣ, ਸਿਆਣੇ ਹੋਣ, ਉਹਨਾਂ ਦੇ ਜੇਬ 'ਚ 4 ਪੈਸੇ ਹੋਣ, ਅਸੀਂ ਸਿਸਟੇਮੈਟਿਕਲੀ ਉਹਨਾਂ ਨੂੰ ਵਲਨਰੇਬਲ ਬਣਾਇਆ, ਔਰ ਉਹਨਾਂ ਨੂੰ ਨਾ ਪੜ੍ਹਾਉਂਦੇ ਹਾਂ, ਨਾ ਸਿਹਤ ਦਾ ਖਿਆਲ ਰੱਖਦੇ ਹਾਂ, ਨਾ ਅਸੀਂ ਉਹਨਾਂ ਦੀ ਨਿਊਟ੍ਰੀਸ਼ਨ ਦਾ ਖਿਆਲ ਰੱਖਦੇ ਹਾਂ, ਕਰਜ਼ਿਆਂ ਦਾ ਨਹੀਂ ਖਿਆਲ ਰੱਖਦੇ, ਲੋਕਾਂ ਦੀ ਤਾਂ ਇੰਨਾ ਸਾਹ ਸੂਤ ਲਿਆ ਅਸੀਂ ਕਿ ਉਹਨਾਂ ਦੇ ਕੋਲ ਪਤਾ ਨਹੀਂ ਕੱਲ੍ਹ ਅਸੀਂ ਸਵਾਏ ਇੱਕ ਵੋਟ ਪਾਉਣ ਤੋਂ ਹੋਰ ਉਹਨਾਂ ਦਾ ਕੋਈ ਕੰਮੇ ਨਹੀਂ ਰਹਿਣਾ। ਇਸ ਕਰਕੇ ਜੇ ਇਹ ਐਟੀਚਿਊਡ ਰਹੂਗਾ ਨਾ ਸਰਕਾਰਾਂ ਦਾ, ਤਾਂ ਫਿਰ ਜਿਹੜੀ ਹੈ ਹੁਣ ਸਤਿੰਦਰ ਗਿੱਲ ਹੋਣੀ ਕਹਿੰਦੀ ਆ ਦੇਸ਼ ਭਗਤੀ, ਨਹੀਂ ਦੇਸ਼ ਭਗਤੀ ਕਿੱਥੋਂ ਆਉਣੀ ਆ, ਜਦੋਂ ਦੇਸ਼ ਕੁਛ ਕਰੂ ਉਹਨਾਂ 'ਚ ਭਗਤੀ ਵੀ ਆਊਗੀ। ਪਹਿਲਾਂ ਆਪਾਂ ਵੀ ਆਪਣੀ ਉਹਨਾਂ ਪ੍ਰਤੀ ਜ਼ਿੰਮੇਵਾਰੀ ਨਿਭਾਈਏ, ਦੇਸ਼ ਭਗਤੀ ਜਦੋਂ ਸਰਕਾਰਾਂ ਉਹਨਾਂ ਨੂੰ ਸਿਸਟੇਮੈਟਿਕਲੀ ਇੱਕ ਆਪਣਾ ਸਰਮਾਇਆ ਸਮਝ ਕੇ ਆਪਣੇ ਗਲੇ ਲਾ ਕੇ ਸਾਡਾ ਭਵਿੱਖ ਆ, ਜੇ ਇੰਝ ਐਟੀਚਿਊਡ ਹੋਊਗਾ ਤਾਂ ਕਿਉਂ ਨਹੀਂ ਲੋਕਾਂ 'ਚ ਦੇਸ਼ ਭਗਤੀ ਆਊਗੀ। ਹਾਂਜੀ ਰਵਿੰਦਰ, ਕੁਝ ਕਹਿਣਾ ਚਾਹੁੰਦੇ? ਮੈਨੂੰ ਲੱਗਦਾ ਕਿ ਜੇ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਕਿ ਲੋਕਾਂ ਨੇ ਸਾਥ ਦਿੱਤਾ, ਸਾਨੂੰ ਇਸੇ ਹੀ ਚੈਲੰਜ ਨੂੰ ਅਪੋਰਚੁਨਿਟੀ 'ਚ ਤਬਦੀਲ ਕਰਨਾ ਚਾਹੀਦਾ। ਜੇ ਲੋਕ ਸਾਥ ਦੇ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਇਹ ਸਾਰਾ ਭਰਪਾਈ ਉਹਨਾਂ ਨੂੰ ਕਰਨੀ ਪੈਣੀ ਹੈ,
सानू उन्हें ट्रेन करना चाहिए, उन्होंने कपैसिटी बिल्ड करनी चाहिए, उन्होंने सानू एम्पावर करना है, टीम बनानी चाहिए, टीम बनानी चाहिए, कोपिंग कपैसिटी उन्होंने वधानी चाहिए, एक उन्होंने अदारा दिता जाना चाहिए कि ये सारे मिलकर इस आपदा का प्रबंधन करेंगे। और मैं लगता है कि जदों कम्यूनिटी नाल जुड़ती है और कम्यूनिटी रेजिलिएंट होती है तो डिजास्टर मैनेजमेंट का तुसी बहुत वड्डा एक पक जीत लेने, यानी कि उन्हें चैनलाइज करना चाहिए। यस यस, उन्हें दी एफर्ट्स चैनलाइज करो, उन्हें दी स्ट्रेंथ्स चैनलाइज करो। ठीक है सिंदर गिल, एक बगैर सियासत तो मैंने एक सवाल का जवाब चाहिए। जी गल डॉक्टर साहब ने कही है, प्रसम अजीत सिंह ने, डॉक्टर इन्होंने कही है, रविंद्र कौर जी ने, हुण सवाल इत्थे आ के रुक गया कि हुण उन्हां नूं बाद विच कीड़ियां तंगियां का सामना करना पऊगा। उन्हां दे घर डुब गए, जिहड़े झुग्गियां वाले रहिंदे सी बेचारे, झुग्गियां उन्हां दीआं तहस नहस हो गईआं, मवेशी है जिहड़े वह परेशान है, उन्हां दी परेशानी दूर करन लई असीं सियासत उपर उठ के की कर सकते हैं। श्रोमणी कमेटी वालों तुसीं किया, श्रोमणी अकाली दल वालों तुसीं किया, उदों खालसा एड की खबर आ रही है, उन्होंने भी आपदी जगह जगह पर बंदे भेजते हैं। सिंदर गिल, इस तो अगे जाके की किया जा सकता है? देखो आफ्टरमाथ ते प्रॉब्लम्स आउणगियां ही, मैडिकल प्रॉब्लम्स भी आउणगियां, रीहैबिलिटेशन दीआं प्रॉब्लम्स आउणगियां, फूड लॉजिंग दी सारिआं दी प्रॉब्लम आएगी। एंड गवर्नमेंट तो डी साहब ने दस ही दिता भी की इंस्ट्रक्शनस होंदियां, एंड सैट एक इन्हे ड्यूटी निभाउण दा एक सैट फॉर्मैट है, वो तो ठीक है। एंड लोगों की शमूलीयत की गल की, जदों सरकारां अपनी जिम्मेवारियां नहीं निभाणगियां तो लोगों ने तो सामने आना ही है। एक पोलिटिकल पार्टी होने के नाते सरदार सुखबीर सिंह बादल होना ने अपील की है, सारे श्रोमणी अकाली दल के वर्कर्स नू भी नाल एस जी पी सी भी रिक्वेस्ट की है भी लंगर का इंतजाम किया जाए, तो वो गल भी लोग अपनी अपनी जिम्मेवारी निभाउण। एंड मैं जी शुरू गल की सी, मेट्रोलॉजिकल डिपार्टमेंट ने जिहड़े सानू अपना इंडिया का वैदर फोरकास्टिंग सिस्टम है जिहड़ा, इहदे च एक्यूरेसी लियाउण दी भी लोड़ है। चलो एक्यूरेसी दी गल तुसीं तुहाडी तुहाडी गल वजह मुसला सुंदर गिल, पर सवाल यह है हुण तां उन्होंने अलर्ट देता सी ना भी मीह पैणे आ, उस अलर्ट के बावजूद असीं फेल हो रहे हैं, बिल्कुल फेल हो रहे, तैयारी नहीं सी। उसवाल सिंह, फेल है कौन? केंद्र सरकार, स्टेट गवर्नमेंट, डिजास्टर मैनेजमेंट, साडा मौसम महकमा, कौन फेल है कि लोग फेल है? देखो सरकार कदे फेल नहीं, सरकारां नूं चलाउण वाले फेल कर रहे हैं सरकारां। मैं थोनू दस दिना, दो मिनट दे दिओ मैनूं, हुण मैं थोनू दस दिना, चंडीगढ़ दे आले दुआले ना 10 किलोमीटर तक ग्रीन बेल्ट हैगी है। इसे ग्राउंड ते आनंदगढ़ जिहड़ा शहर बसाउण लगे सी अकाली दल, उसे ग्राउंड ते असीं किसान हित बचाओ कमेटी ने केस लड़िया सी ते जित्तिया सी भी इत्थे शहर नहीं बस सकदा क्योंकि जयंती माजरा वाली नदी आउंदी है। इधर पचकूला नहीं बच सकता क्योंकि वह घर दिया इधर आता है, क्योंकि जिम्मे सिद्धू साहब ने कहा भी ये अपने लाइन बदल सकते हैं, चैनल बदल सकते हैं, ये दोए शहर अनलीगल हैंगे। जब सरकार ने देखा भी ये नहीं सानू अक्वायर कर देंगे, इन्होंने की किया प्राइवेट बिल्डर छिड़ते इतने, आ पूरा न्यू चंडीगढ़ जयंती माजरी वाली नदी के बनया हुआ, जिस दिन आ गया सारा शहर हड़ूगा, जिहड़े ने प्लाट ले हैं वो कितने जाएंगे? उतो अगे की गल मैं दसदा थोड़ा, सुख बिलास है कैप्टन साहब की कोठी हैगी जी हूँ बनी हैगी, फ्रैश लैंड के बिच किमें मंजूरियां इन्हों मिल जानियां, सारे कानूनों की उलंघना साडे नेता करते, सरकारां कदे फेल नहीं होंदियां, सरकारां नूं चलाउण वाले बंदे ने सरकारां फेल कीतियां। बहुत इंपोर्टेंट है कुलभूषण सिद्धू, CLU भी इस दी वजह हैगी है, चेंज ऑफ लैंड यूज बहुत वड्डी वजह, कॉलोनाइजेशन होंदी जिहड़ी हो रही है, जे उत्थे CLU इफेक्टिव होवे इंप्लीमेंट करदे होण तो उत्थे जनाब वो कॉलोनी बने ही किवें, चेंज ऑफ लैंड यूज जे नहीं हुंदा तो कॉलोनी तो बन दा तलक ही कोई नहीं। और एक क्यों कंक्रीट के जंगलों वाल भज रहे हैं सिद्धू साहब? है जी कंक्रीट के जंगलों वाल असीं क्यों भज रहे हैं? भाजी बड़ा नफा जिंदगी दे विच, नफे वाल जाना चाहिए, जीना मरना तो रब दे हाथ है, वो रब दे भाणा मानना चाहिए। जिहड़ी तुसीं पहला सवाल किया कि DC की करे, DC जिहड़ा पहला करे वो तो तुहानूं मैं दसदा भी उत्थे अज दी घड़ी च लगता है कि इकोनमीज़ होर बड़े सरकमस्टांस जिहड़े कहिंदे कि इकोनमीज़ तुहाडियां फेल हो गईआं, ते कैलनाइजेशन ऑफ रिवर जिहड़ी तुहाडी माइनर दी खड़ाई है, जिहड़े तुहाडी कलाल बूटी ने हरी के पत्तन तो लैके तो रोपड़ के बराज तक रोकां लाइया हुई उन्होंने क्लीयर करना, उस तो बिना जदों इहोजा पहाड़ा वरजे उदों DC की करे? ये मैं जरूर इस ते कहना चाहेगा कि DC वट एवर इज़ अ लिटल फोर्स विद हिम, उस जाके लोगों के खलोवे घट्टो घट, लोगों के नाल एक सिंपथी एक एम्पथी का फीलिंग क्रिएट करे तो लोगों का आक्रोश विद्रोह रोस घटदा, और लोग भी थोड़े न मरदे की ना करन वो भी लगते। पर जदों
डिप्टी कमिश्नर ही सिर्फ स्टेटमेंट दे के मुड़े आवे प्रेस से ये कह के मुड़े आवे कि सब अच्छा है तो नहीं वो दैट इज़ अ डिप्टी कमिश्नर क्यों नहीं बोलते डिप्टी कमिश्नर जेब खाली है इसलिए नहीं बोलते उन्हों को फंड्स नहीं आ रहे इसलिए नहीं बोलते मजबूरी है उन्होंने उन्होंने को पहली गल मौके देते फंड्स नहीं आ रहे तो फिर उन्होंने कोई पूछे भी तो कौन पूछे चोर की माँ कोठी च मूँह जो उन्होंने फंड्स ही नहीं दिते तो फिर डीसी नूं अकाउंटेबल करन भी तो किवें करन यानी अकाउंटेबिलिटी किसी दी नहीं हैगी ना हाँ जी अकाउंटेबिलिटी सब दी है पर इस तरह लगता है कि जिवें सिस्टम दे विच प्रोफेसर मनजीत सिंह ने कहा कि असी इस गल दे उत्ते आ चुके हैं भी ये तो यार भी ऐं ही हुंदा रहा ऐं ही हुंदा रहना है यार ये तो कोई गल नहीं जदों होगी देखांगे एक छोटा होर ब्रेक लेने हैं ब्रेक तो वापस आवांगे गड्डी इदां ही चलू तो फिर किवें पंजाब अगे वध सकता बहुत सारे सवाल है जिहड़े तुहाडे जहन दे विच साडे जहन दे विच है कि है पर उसके बावजूद सवाल उन्हां सरकारां ते है उस सिस्टम ते है जिहड़ा सिस्टम इन्ने सालां बाद भी नहीं जागदा पिया असीं कहिंदे आ कि देशभगती दी भावना जगाउणी हैगी है देशभगती दी भावना दे विचाले असीं जदों किश्ती ते तैरन लग पीए किश्ती से जान लग पीए तो फिर देशभगती की भावना आऊगी किमें जो साडा घर रुड़ जाए जो चुकी चौंपड़ी है जड़ी वह ना वसदी होवे तो जदों साडे मवेशी परेशान होन जो बच्चे परेशान हो जो तीन साल की बच्ची मर जाए स्कूल दे विच पानी आने चौंकीदार की बच्ची सी जो मर जाए तो फिर साडा सिस्टम है कित्थे है ब्रेक तो बाद वापस आवांगे असीं अजे भी पुछ रहे हैं हड़ वर्गे हालात नहीं हड़ है वापस आ रहे तो सवाल इक्को ही पुछ रहे हैं कुदरती आफत के अलर्ट के बावजूद भी सिस्टम बेबस क्यों है क्या इकबाल सिंह लास्ट पॉइंट मैं थोड़े चाहिए इकबाल सिंह हुण तुम सारे लोग ये कहोगे कि असी विधानसभा में मुद्दा चुकांगे चुकना भी चाहिए है सवाल यह है कि ये मुद्दा चुकन तो बाद उनका अंजाम की होंदा देखो अंजाम तो जो मौके की सरकार उन्होंने अंजाम तक पहुँचानी होंगी ना वो तो अजकल डिबेट नहीं आ रहा अजकल डिबेट नहीं आ रहे हाँ वो तो हुण क्या कर सकते हैं जो डिबेट तो ही भज जा जवाब दे तो उ है ना जो जवाब दे बंदा ही ना थोड़े सामने आवे फिर की तो जवाब मंगना इस करके हुण ये त्रासदी कह सकते हैं भी लोगों की जी हाहाकार है उन्होंने मतलब मीडिया सरकार तक पहुँचावे किमें कैप्टन साहब मिलते नहीं किसी को जेडे बुला रहे थे वो भी बंद हो गए पर हुण कही है कि मतलब गल यह है ये तो पंजाब के तुहाडे बड़े वर्कर है कुछ तो लाओ लोगों की मदद देखो साडे भी कुछ सीमा मतलब जिदा आफत है इनू देख यह कोई गल नहीं है पंजाब आफत साडे बंदे जिहड़े पिंडां दे बड़े हैल्पफुल है एक दूए दे वो बड़े संभाल लैंदे है इस करके सरकारां नूं कोई फर्क नहीं पैंदा जे तुसी भी कोरी सियासत करदे पए ना आम आदमी पार्टी कोरी सियासत करदी भी तुसी अदे वर्कर तो तुहानूं पता सरकार नहीं काम करदी पई ਤੁਹਾਡੀ ਗੱਲ ਮੰਨ ਲੈਂਦੇ ਹਾਂ ਅਸੀਂ ਤੁਸੀਂ ਅਤੇ ਵਰਕਰ ਤੋਰ ਦਿਓ ਉੱਥੇ ਲੋਕਾਂ ਦੀ ਹੈਲਪ ਦੇ ਲਈ ਕਰ ਸਕਦੇ ਹੋ ਵੀ ਨਹੀਂ ਕਰ ਸਕਦੇ ਨਹੀਂ ਦੇਖੋ ਅਸੀਂ ਤਾਂ ਜੋ ਤੁਹਾਡੇ ਕੋਲ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ ਮੇਰੀ ਨੌਲੇਜ ਵਿੱਚ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ ਥੋੜੇ ਹੋਇਆ ਸਾਥੋਂ ਮੈਂ ਕਦੋਂ ਕਿਹਾ ਵੀ ਅਸੀਂ ਨਹੀਂ ਭੇਜਾਂਗੇ ਅਸੀਂ ਜਿਹੜਾ ਐਫਰਟ ਹੈ ਅਸੀਂ ਕਰਾਂਗੇ ਪਰ ਜਿਹੜੀ ਵੱਡੀ ਰਿਸਪੋਨਸਿਬਿਲਟੀ ਤਾਂ ਸਰਕਾਰ ਦੀ ਆਉਂਦੀ ਨਾ ਸਿੰਦਰ ਸਿੰਘ ਸਭ ਤੋਂ ਪਹਿਲਾਂ ਸਵਾਲ ਸਿੰਦਰ ਸਿੰਘ ਸਰਕਾਰ ਨੂੰ ਪੁੱਛਾਂਗੇ ਸਰਕਾਰ ਦੇ ਮੰਤਰੀ ਨੇ ਇਹ ਸਵਾਲ ਕੀਤਾ ਹੈਗਾ ਕਿ ਸੈਂਟਰ ਸਾਡੀ ਮਦਦ ਨਹੀਂ ਕਰ ਰਿਹਾ ਹੈਗਾ ਤੁਸੀਂ ਸੈਂਟਰ ਅੱਗੇ ਜਾ ਕੇ ਗੱਲ ਚੁੱਕੋ ਨਾ ਪੰਜਾਬ ਦੀ ਇਹਦੇ ਸੈਂਟਰ ਦੀ ਮਦਦ ਦੀ ਕੀ ਲੋੜ ਹੈ ਕੇਪੀ ਜੀ ਗੱਲਾਂ ਉਹੀ ਨੇ ਮੌਸਮ ਵੀ ਨਿਕਲ ਜਾਣੇ ਆ ਸਭ ਕੁਝ ਨਿਕਲ ਜਾਣਾ ਕਿਸੇ ਨੇ ਯਾਦ ਨਹੀਂ ਰੱਖਣਾ ਹਰ ਸਾਲ ਇਹ ਦਿੱਕਤ ਰਹਿੰਦੀ ਹੈ ਸਰਕਾਰਾਂ ਸੋਚਦੀਆਂ ਨਹੀਂ ਲਾਪਰਵਾਹ ਹੋ ਜਾਂਦੀਆਂ ਆਉਣ ਬਰਸਾਤਾਂ ਦਾ ਮੌਸਮ ਹੈ ਫਲੱਡਸ ਵਰਗੀ ਸਿਚੁਏਸ਼ਨ ਆ ਜਾਂਦੀ ਹੈ ਸ਼ਹਿਰ ਚੋਕ ਹੋ ਜਾਂਦੇ ਨੇ ਗਾਂ ਜਦੋਂ ਫਸਲਾਂ ਦਾ ਟਾਈਮ ਆਉਣਾ ਮੰਡੀਆਂ ਦੇ ਜਿਲ ਸਾਹਿਬ ਵੈਸੇ ਮੈਨੂੰ ਕਹਿਣਾ ਨਹੀਂ ਚਾਹੀਦਾ ਸੀ ਸਮੌਗ ਦੀ ਦਿੱਕਤ ਬਠਿੰਡਾ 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 ਵੀ ਚੋਕ ਹੋ ਗਿਆ ਸੀਗਾ ਮੈਂ ਉਹੀ ਜਿਹੜਾ ਜਿਹੜਾ ਤੁਸੀਂ ਵਿਕਾਸ ਦਾ ਮਾਡਲ ਦੱਸਦੇ ਪਏ ਸੀ ਉਹ ਚੋਕ ਹੋ ਗਿਆ ਸੀ ਵੀ ਸਰਕਾਰਾਂ ਆਪਣੇ ਜ਼ਿੰਮੇਵਾਰੀ ਨਿਭਾਉਂਦੀਆਂ ਨਹੀਂ ਉਹ ਗੱਲ ਡਿੱਸਾ ਵਾਲੀ ਬਿਲਕੁਲ ਸਹੀ ਹੈ ਵੀ ਸਮਾਂ ਟੱਪ ਗਿਆ ਫਿਰ ਦੇਖਾਂਗੇ ਜਦੋਂ ਆਊਗੀ ਫਿਰ ਦੇਖ ਟੋਟਲ ਸਰਕਾਰਾਂ ਦਾ ਫੇਰ ਪ੍ਰਸਮਜੀਤ ਸਿੰਘ ਫਿਰ ਦੇਖਾਂਗੇ ਬਿਲਕੁਲ ਫਿਰ ਦੇਖ ਤੁਸੀਂ ਇਹ ਕਹਿ ਰਹੇ ਸੀ ਤੁਸੀਂ ਪੁੱਛ ਰਹੇ ਸੀ ਵੀ ਅਸੈਂਬਲੀ 'ਚ ਸਵਾਲ ਹੋਊਗਾ ਅਸੈਂਬਲੀ 'ਚ ਨਾ ਇੱਕ ਉਹ ਥੀਏਟਰ ਬਣ ਕੇ ਰਹਿ ਗਿਆ ਉੱਥੇ ਕੁਝ ਬਹਿਸ ਬੂਸ ਨਹੀਂ ਹੁੰਦੀ ਹੈ ਕਿਸੇ ਨੇ ਧਰਨੇ ਲਾਉਣੇ ਆ ਕਿਸੇ ਨੇ ਪਲੈਕਾਰਡ ਘਰੋਂ ਤਿਆਰ ਕਰਕੇ ਲਿਆਉਣੇ ਕਿਸੇ ਨੇ ਆਪਣੇ ਗਾਊਨ ਜੇ ਬਣਾ ਕੇ ਬੜੇ ਸੋਹਣੇ ਸਜਾ ਸਜੂ ਕੇ ਲਿਆਉਣੇ ਘਰੋਂ ਤਾਂ ਕਿ ਉੱਥੇ ਫੋਟੋ ਲਵਾਉਣੀ ਆ ਦੋ ਤਿੰਨ ਦਿਨ ਜਿੰਨੇ ਕੁ ਦਿਨ ਲੱਗ ਗਈ ਲੱਗ ਗਈ ਉੱਥੇ ਕੁਛ ਨਹੀਂ ਹੁੰਦਾ ਇਹ ਜਾਣੀ ਐਜ਼ ਏ ਟੋਟਲ ਪਾਰਟੀਆਂ ਹੀ ਮੈਨੂੰ ਤਾਂ ਲੱਗਦਾ ਇਨਕਲੂਡਿੰਗ ਆਪੋਜੀਸ਼ਨ ਪਾਰਟੀਆਂ ਬੁਰਾ ਨਾ ਮਨਾਉਣਾ ਉਹ ਵੀ ਨਾਲ ਹੀ ਹੋ ਤੁਰੀਆਂ ਉਹਨਾਂ ਨੂੰ ਵੀ ਆਪਣੇ ਆਪ 'ਤੇ ਭਰੋਸਾ ਨਹੀਂ ਰਿਹਾ ਵੀ ਇੱਥੇ ਕੁਛ ਨਹੀਂ ਹੋ ਸਕਦਾ ਆ ਹੁਣ ਵੀ ਸਾਡੀ ਜਿਹੜੀ ਸੈਂਸ ਇਹੀ ਹੈ ਜਿਵੇਂ ਗਿੱਲ ਸਾਹਿਬ ਕਹਿ ਰਹੇ ਉਹ ਬੜੇ ਪ੍ਰੈਗਮੈਟਿਕ ਜੀ ਗੱਲ ਕਹਿ ਰਹੇ ਆ ਕਿ ਇੱਥੇ ਹੋਣਾ ਕੁਛ ਨਹੀਂ ਕੋਈ ਨਵਾਂ ਮਸਲਾ ਆ ਜਾਣਾ ਪਹਿਲਾਂ ਭੁੱਲ ਜਾਣਾ ਜਾਣੀ ਪਹਿਲਾ ਮਸਲਾ ਭੁਲਾਉਣ ਲਈ ਦੂਜਾ ਵੱਡਾ ਇੱਕ ਨਵਾਂ ਮਸਲਾ ਖੜਾ ਕੀਤਾ ਜਾਂਦਾ ਨਾ ਕਿ ਪਹਿਲਾ ਮਸਲਾ ਭੁਲਾਉਣ ਲਈ ਕੋਈ ਉਹਦਾ ਹੱਲ ਕੱਢਿਆ ਜਾਂਦਾ ਇਹ ਅਪਰੋਚ ਆ ਸਾਡੇ ਦੇਸ਼ ਦੇ ਵਿੱਚ ਪ੍ਰਸਮਜੀਤ ਸਿੰਘ
सरकार ने कुछ तो चंगा किया होगा कि कुछ भी नहीं किया? नहीं सरकार निंदी जाने हर चीज निंदी निंदी जाने पता नहीं क्यों सरकार साडे सामने सारे अंकड़े आ गए तुसी ते छड़ दियो तुसी ए की गल कर रहे हैं तुसी नेशनल लेवल ते देखो होर साल के अंदर अंदर की पट्ठा बहना रोज दवाइया चीकां तुसी सुन नहीं रहे कारपोरेट कराने दियां की बन रहा ते जदों उत्थे इकोनॉमी दा पट्ठा बैठा ते माड़ा मोटा जिहड़ा साडा साह हुंदा इह वी औखा होणा आ मैनूं मोटे तौर ते इही आ कि जिहड़ी जिहड़ी जिम्मेवारी आ ना जिहड़ी तुसी थिएटरिकल ज्यादा हो गईआं पार्टियां पार्टियां दी जिहड़ी सेंटर दे विच कोई पुछण लई तैयार नहीं तुसीं हुण सूबियां दी ते गल्ले छड दे दिन पास हो रहे आ यानी वक्त पास हो रहा कोई किसी किस्म की प्लैनिंग सिस्टमैटिक सर्वे आपां एग्रीकल्चर नूं किवें बचाउणा फ्लड इहो जिहा कोई भी एमरजेंसी होंदी उहदे उत्ते साडी प्लैनिंग की हैगी आ किवें जो कोई पिछे दे रिकॉर्ड लैके इह कह रहे आ कि जी मतलब गिल साहब दी गल ठीक है जी साडे कोल डाटा मेट्रोलॉजिकल इन्ना नहीं जे होवे भी ते फिर की कर लोगे तुसीं एक सवाल दा होर जवाब दे दो मैनूं राजस्थान हरियाणा पंजाब तो पानी तो मंगते है हड़ा जो हड़ आते कोई बोलता भी नहीं वो देखो दूजे ये नाल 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 लगती गल मैं अगली भी कहना कि तुसी जेड़े बंदे हुण डुब रहे आ उन्हां दी रेता बजरी ते कढ कढ के सारे पॉलिटिशियन खा गए है ना हुण जदों डुब रहे आ ओह डुब रहे आ हुण ओह पैसा उच्चों कढ के देण जेड़े जेड़े लै गए उत्थों कढ के ठेकेदार सारे ठेकेदारां दे नां ते इस करके ताइए असीं कहिंदे आ कि जेड़े इहो जिहे दरियावां दे किनारे लोक बैठे आ सब तों वध अधिकार कोई भी चीज़ उत्थे जिहड़ी दरिया दे अंदर आ उन्हां दा आ ਉਹ ਕੋਈ ਸੁਣਦਾ ਹੀ ਨਹੀਂ ਉਸ ਗੱਲ ਦਾ ਉਹ ਡੁੱਬ ਰਹੇ ਆ ਹੁਣ ਉਹਨਾਂ ਨੂੰ ਜਾ ਕੇ ਦੋ ਦੋ ਛਿੱਲੜ ਦੇ ਦੇਣਗੇ ਕੋਈ ਜਾਣਕਾਰ ਵੀ ਇਹ ਸਵਾਲ ਚੁੱਕਦੇ ਹੈਗੇ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਜਾਂ ਹਰੀ ਕੇ ਹੈਡ ਆ ਜੋ ਵੀ ਹੈ ਜਿੱਥੋਂ ਇਹ ਸਾਰਾ ਕੰਟਰੋਲ ਕੀਤਾ ਜਾਂਦਾ ਹੈਗਾ ਪਾਣੀ ਦਾ ਉਹ ਇਹ ਕਹਿ ਰਹੇ ਹੈ ਕਿ 2,40,000 ਕਿਊਸਿਕ ਪਾਣੀ ਛੱਡਿਆ ਗਿਆ 40,000 ਕਿਊਸਿਕ ਛੱਡਿਆ ਗਿਆ 70,000 ਕਿਊਸਿਕ ਛੱਡਿਆ ਗਿਆ ਕਿ ਇਹਨਾਂ ਨੂੰ ਤਰਤੀਬ ਵਾਈਜ਼ ਜਦੋਂ ਉਹਨਾਂ ਕੋਈ ਅਲਰਟ ਹੁੰਦਾ ਜਦੋਂ ਕਰੈਕਟ ਅਲਰਟ ਹੋਵੇ ਉਦੋਂ ਕੀ ਉਹਨਾਂ ਨੂੰ 1,00,000 ਕਿਊਸਿਕ ਪਾਣੀ ਜਾਂ 70,000 ਕਿਊਸਿਕ ਪਾਣੀ ਇਹ ਸ਼ਿਫਟ ਵਾਈਜ਼ ਵੀ ਛੱਡਿਆ ਜਾ ਸਕਦਾ ਉਹਨਾਂ ਕੋਲ ਇਹੋ ਜਿਹਾ ਸਿਸਟਮ ਹੁੰਦਾ ਉਹ ਸਿਸਟਮ ਨੂੰ ਅਡੋਪਟ ਨਹੀਂ ਕਰਦੇ ਜਾਣ ਬੁੱਝ ਕੇ ਖੜ ਲਿਆਉਂਦੇ ਆ ਇਹ ਸਵਾਲ ਵਿੱਚ ਕੋਈ ਦਮ ਹੈ ਮੈਂ ਉਹਨਾਂ ਦਾ ਕੋਈ ਵਕੀਲ ਨਹੀਂ ਹਾਂ ਉਹਨਾਂ ਦਾ ਕੋਈ ਮੈਂ ਬਹੁਤ ਹੈਲਪਰ ਨਹੀਂ ਹੈ ਮੈਟਰ ਆਫ ਫੈਕਟ ਹੈ ਕਿ ਉਹ ਜਿਹੜਾ ਮੈਨੇਜਮੈਂਟ ਬੋਰਡ ਹੈ ਬਿਲਕੁਲ ਸਿਸਟਮੈਟਿਕਲੀ ਚੱਲਦਾ ਔਰ ਡੈਮ ਹੈ ਜਿਹੜਾ ਉਹ ਇੰਨੀ ਐਕੂਰੇਸੀ ਦੇ ਉੱਤੇ ਬਿਲਡ ਹੋਇਆ ਹੈ ਕਿ ਉਸ ਨੂੰ ਤੁਸੀਂ ਉਸ ਨਾਲ ਛੇੜਖਾਨੀ ਕਰਨ ਦੀ ਗੁੰਜਾਇਸ਼ ਹੀ ਨਹੀਂ ਕਹਾਣੀ ਇਹ ਹੈ ਕਿ ਅੱਗੇ ਜਿਹੜਾ ਉਹਦਾ ਫਲੋ ਹੈ ਕਾਈਂਡਲੀ ਜਿਹੜਾ ਉਹਦਾ ਫਲੋ ਹੈ ਅਸੀਂ ਉਹਨੂੰ ਕੰਟਰੋਲ ਨਹੀਂ ਕਰ ਰਹੇ ਸਿੱਧੂ ਸਾਹਿਬ ਸਵਾਲ ਇਹ ਸੀਗਾ ਜਦੋਂ ਪ੍ਰੋਪਰ ਤੁਹਾਡੇ ਕੋਲ ਅਲਰਟ ਹੋਵੇ ਕਿ ਉਸ ਤੋਂ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਪਾਣੀ ਸ਼ਿਫਟ ਵਾਈਜ਼ ਛੱਡ ਸਕਦੇ ਹੋ ਕਿ ਨਹੀਂ ਛੱਡਦੇ ਆਲਰੇਡੀ ਸ਼ਿਫਟ ਵਾਈਜ਼ ਛੱਡ ਰਹੇ ਹੋ ਅੱਜ ਦੇ ਦਿਨ ਵੀ ਇਹ ਸਵਾਲ ਸੀਚੇ ਵਾਲਾ ਨੇ ਕੀਤਾ 11 ਵਜੇ ਉਹਨਾਂ ਨੇ 4 ਫੁੱਟ ਗੇਟ ਕੀਤਾ 3 ਵਜੇ ਉਹਨਾਂ ਨੇ 8 ਫੁੱਟ ਕੀਤਾ ਹਾਂ ਠੀਕ ਹੈ ਅੱਛਾ ਅੱਜ ਵੀ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਕਹਾਣੀ ਇਹ ਹੈ ਕਿ ਅੱਗੇ ਜਿਹੜਾ ਤੁਸੀਂ ਉਹ ਫਲੋ ਹੈ ਉਸ ਨੂੰ ਜੇ ਕਿਤੇ ਤੁਸੀਂ ਇਰੀਗੇਸ਼ਨ ਵਾਲੇ ਨਾਲ ਅਥਾਰਟੀ ਨਾਲ ਕੰਸਲਟ ਕਰੋ ਤਾਂ ਉਹ ਫਲੋ ਨੂੰ ਤੁਸੀਂ ਮੈਨੇਜ ਕਰ ਸਕਦੇ ਸੀ ਪ੍ਰੋਵਾਈਡਡ ਤੁਸੀਂ ਅੱਗੇ ਫਲੋ ਨੂੰ ਰੈਗੂਲਰ ਕੀਤਾ ਹੁੰਦਾ ਠੀਕ ਹੈ ਡਾਕਟਰ ਰਵਿੰਦਰ ਕੌਰ ਜੀ ਇਹ ਫਲੋ ਮੈਨੇਜ ਕੀਤਾ ਜਾ ਸਕਦਾ ਹਾਂ ਕਿਵੇਂ ਇਹ ਫਲੋ ਮੈਨੇਜ ਕੀਤਾ ਜਾ ਸਕਦਾ ਹੈ ਔਰ ਕਿਉਂਕਿ ਇਹਦੇ ਵਾਸਤੇ ਸਟਰਕਚਰਲ ਮਿਟੀਗੇਸ਼ਨ ਮੈਜਰਸ ਉਹੀ ਪ੍ਰਪੇਅਰਡਨੈਸ ਦੇ ਵਾਲੇ ਪਹਿਲੇ ਲੈ ਲੈਣੇ ਚਾਹੀਦੇ ਸੀਗੇ ਉਹ ਹੁਣ ਨਹੀਂ ਲਿੱਤੇ ਤੇ ਹੁਣ ਨਹੀਂ ਕੁਝ ਹੋ ਸਕਦਾ ਇਹ ਪ੍ਰਪੇਅਰਡਨੈਸ ਦੇ ਲੈਵਲ ਪਹਿਲੇ ਹੀ ਲੈ ਜਾਣੇ ਹੜ ਆਉਣ ਤੋਂ ਪਹਿਲੇ ਲੈਣੇ ਚਾਹੀਦੇ ਸੀ ਇਹਨਾਂ ਨੂੰ ਸਟਰਕਚਰਲ ਮਿਟੀਗੇਸ਼ਨ ਮੈਜਰਸ ਕਹਿੰਦੇ ਆ ਇਹ ਬੰਡਸ ਬਣਾਉਣੇ ਜੋ ਪ੍ਰੋਫੈਸਰ ਇਹਨਾਂ ਨੇ ਪਹਿਲੇ ਗੱਲ ਦੱਸੀ ਸਿੱਧੂ ਸਾਹਿਬ ਨੇ ਇਹ ਜਿਹੜੇ ਡੀ ਸੀ ਸਾਹਿਬਾਨ ਨੇ ਕਰਨੀ ਸੀਗੀ ਇਹ ਪਹਿਲੇ ਲੈ ਲੈਣੇ ਚਾਹੀਦੇ ਸੀ ਹੁਣ ਜਦੋਂ ਪਾਣੀ ਦਾ ਬਹਾਵ ਆ ਗਿਆ ਹੁਣ ਨਹੀਂ ਕੁਝ ਹੋ ਸਕਦਾ ਹੁਣ ਤਾਂ ਖਾਲੀ ਫਲੋ ਹੋਏਗਾ ਵਾਟਰ ਪੀਪੀ ਜੋ ਇਹ ਸਾਨੂੰ ਇੱਕ ਮੈਕੈਨਿਜ਼ਮ ਇਵੋਲਵ ਕਰਨਾ ਹੈ ਸੈਕੂਰੇਟ ਹੋਣਾ ਚਾਹੀਦਾ ਔਰ ਇੱਥੇ ਪਬਲਿਕ ਫੇਲਰ ਵੀ ਹੈਗੀ ਹੈ ਭਾਜੇ ਇਲੈਕਸ਼ਨਾਂ ਤੋਂ ਐਕਸਕਿਊਜ਼ ਮੀ ਮੈਮ ਪਬਲਿਕ ਫੇਲਰ ਵੀ ਹੈਗੀ ਹੈ ਇਲੈਕਸ਼ਨ ਤੋਂ 7 ਦਿਨ ਪਹਿਲਾਂ ਜਿਹੜਾ ਉਹਨਾਂ ਨੂੰ ਦਿਸਣ ਡਿਆ ਹੁੰਦਾ ਵੀ ਆਹ ਬੰਦਾ ਨਹੀਂ ਚੰਗਾ ਬਿਲਕੁਲ ਨਹੀਂ ਅਸੀਂ ਬਣ ਦੇਣਾ 7 ਦਿਨਾਂ ਵਿੱਚੋਂ ਕੀ ਬਿੱਲੀ ਨਿੱਛ ਜਾਂਦੀ ਹੈ ਕਿ ਫਿਰ ਤੁਸੀਂ ਉਹਨਾਂ ਬੰਦਿਆਂ ਨੂੰ ਲੈ ਆਉਂਦੇ ਜਿਹੜੀ ਤੁਹਾਡੀ ਸੁਣਦੇ ਨਹੀਂ ਕਿਹੜੇ ਬੰਦੇ ਹੋ ਤੁਹਾਡੇ ਪੋਲੀਟੀਸ਼ੀਅਨਸ ਪੀਪਲ ਡੋਨਟ ਹੈਵ ਐਨੀ ਚੋਇਸ ਪਰ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਹੈ ਇੱਕ ਪਾਸੇ ਸਾਡੇ ਪਾਣੀ ਇੰਨਾ ਥੱਲੇ ਜਾ ਰਿਹਾ ਰੱਬ ਨੇ ਇੰਨਾ ਪਾਣੀ ਦਿੱਤਾ ਅਸੀਂ ਉਹ ਜਾ ਕੇ ਪਾਕਿਸਤਾਨ ਭੇਜਤਾ ਉਹ ਦਿੱਲੀ ਵਾਲੇ ਬਿਆਨ ਦੇਈ ਜਾਂਦੇ ਕਿ ਐਤਕੀ ਅਸੀਂ ਰਾਵੀ ਦਾ ਵੀ ਪਾਣੀ ਬੰਦ ਕਰ ਦਾਂਗੇ ਦਿੱਲੀ ਵੀ ਭੇਜ ਦਿਓ ਦਿੱਲੀ ਨੂੰ ਡੋਬ ਦਿਓ ਫਿਰ ਹੁਣ ਜਿਹੜਾ ਇੰਨਾ ਵਾਧੂ ਪਾਣੀ ਆਇਆ ਕਰ ਦਿਓ ਰੀਡਾਇਰੈਕਟ ਉੱਥੇ ਜਿਹੜੇ ਬੜੇ ਬੜੇ ਬਿਆਨ ਦਿੰਦੇ ਸੀ ਦਿੱਲੀ ਤੋਂ ਇਹ ਵਾਧੂ ਪੋਲੀਟੀਕਲ ਗੱਲਾਂ ਚਿੰਝੜਬਾਜ਼ੀ ਜਿਹੜੀ ਚਿੰਝੜੀ ਛੇੜਨ ਵਾਲੀਆਂ ਗੱਲਾਂ ਆ ਚਾਹੀਦਾ ਹੈ ਕਿ ਜਦੋਂ ਪਾਣੀ ਇੰਨਾ ਤੁਹਾਨੂੰ ਪਤਾ ਤੇ ਤੁਹਾਡੇ ਕੋਲ ਇੰਨੀ ਮੈਨੇਜਮੈਂਟ ਹੋਣੀ ਚਾਹੀਦੀ ਕਿ ਉਹਨੂੰ ਧਰਤੀ ਥੱਲੇ ਭੇਜਿਆ ਜਾਵੇ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਗਰਾਊਂਡ ਵਾਟਰ ਸਾਡਾ ਡਾਊਨ ਹੋ ਗਿਆ ਰੀਚਾਰਜ ਰੇਨ ਵਾਟਰ ਹਾਰਵੈਸਟਿੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਮੈਟਰੋਲੋਜੀਕਲ ਡਿਪਾਰਟਮੈਂਟ ਇੰਨਾ ਪਾਣੀ ਅਗਰ ਰਵਿੰਦਰ ਕੌਰ ਜੀ ਹੁਣ ਅਸੀਂ ਇਹਨੂੰ ਸਾਂਭ ਸਕਦੇ ਸੀ ਕਿ ਨਹੀਂ ਸਾਂਭ ਸਕਦੇ ਕਿਉਂਕਿ ਜਿਹੜਾ ਵਾਰ ਵਾਰ ਅਸੀਂ ਰੋੜਾ ਰਹੇ ਸਾਡੇ ਡਾਰ ਜੋਨ ਦੇ ਵਿੱਚ ਬਲੌਕ ਚਲੇ ਗਏ ਅਸੀਂ ਉਹਨਾਂ ਦਾ ਕੋਈ ਹੱਲ ਤਾਂ ਕਰ ਸਕਦੇ ਹਾਂ ਕਿ ਨਹੀਂ ਯੂ ਸੀ ਡਿਜ਼ਾਸਟਰ ਨੋਸ ਨੋ ਬਾਉਂਡਰੀਜ਼ ਜੇ ਅਸੀਂ ਇਹ ਸੋਚ ਲਈਏ ਕਿ ਪੰਜਾਬ ਦਾ ਡਿਜ਼ਾਸਟਰ ਮੈਨੇਜ ਕਰ ਲਾਂਗੇ ਹਰਿਆਣੇ ਵਾਲਿਆਂ ਦਾ ਨਹੀਂ ਕਰਾਂਗੇ ਦਿਸ ਇਜ਼ ਅ ਰੀਜਨਲ ਪ੍ਰੋਬਲਮ
ਇਹਨੂੰ ਰੀਜਨਲ ਪੱਧਰ 'ਤੇ ਸੋਚਣਾ ਚਾਹੀਦਾ, ਪੋਲੀਟੀਕਲ ਵਿਲ ਚਾਹੀਦੀ ਹੈ ਇਹ ਡਿਜ਼ਾਸਟਰਸ ਮੈਨੇਜ ਕਰਨ ਨੂੰ, ਔਰ ਇਸ ਕਰਕੇ ਇੱਕ ਮਕੈਨਿਜ਼ਮ ਬਣਾਉਣਾ ਚਾਹੀਦਾ, ਔਰ ਇਹ ਸਾਨੂੰ ਨੌਰਥ ਵੈਸਟਰਨ ਇੰਡੀਆ ਵਾਸਤੇ ਸੋਚਣਾ ਪਏਗਾ। ਮੈਂ ਤਾਂ ਪੰਜਾਬ ਦੇ ਬਾਊਂਡਰੀਜ਼ ਦੇ ਕ੍ਰੋਸ ਗੱਲ ਕਰ ਰਹੀ ਹਾਂ, ਜਿਹੜਾ ਮਹਾਂਪੰਜਾਬ ਜਿਹੜਾ ਸੀਗਾ ਉਸਦੇ ਬਾਰੇ ਸੋਚੋ, ਹਿਮਾਚਲ ਨੂੰ ਵੀ ਨਾਲ ਲਓ, ਹਿਮਾਚਲ ਦੀ ਪ੍ਰੋਬਲਮਸ ਪੰਜਾਬ ਦੇ ਨਾਲੋਂ ਅੱਡ ਨਹੀਂ ਹਨ। ਬਿਲਕੁਲ ਪਰਸਨਲ ਸੱਚਾ ਸੁੱਚਾ ਐਕਸਪੀਰੀਅੰਸ, ਮੈਂ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਸੀ ਅਤੇ ਜਿਹੜਾ ਪਾਣੀ 47 ਤੋਂ ਬਾਅਦ ਖਾਸ ਤੌਰ 'ਤੇ 55-56 'ਚ ਜਿਹੜਾ ਭਾਖੜਾ ਮੈਨੇਜਮੈਂਟ ਆਈ ਹੈ ਨਾ, ਉਹਦੇ ਨਾਲ ਹਰੀਕਾ ਬਰਾਜ, ਰੋਪੜ ਬਰਾਜ, ਫਿਰੋਜ਼ਪੁਰ ਬਰਾਜ ਉਦੋਂ ਬਣੇ। 53 ਸਾਲ ਆਜ਼ਾਦੀ ਤੋਂ ਬਾਅਦ ਅਤੇ ਬਰਾਜ ਬਣਨ ਤੋਂ 56 ਤੋਂ ਲਾਓ ਜੀ 2000 ਤੱਕ 44 ਸਾਲ, ਉੱਥੋਂ ਦੀ ਪਾਣੀ ਪਾਕਿਸਤਾਨ ਨੂੰ ਜਾਂਦਾ ਹੀ ਰਿਹਾ ਜਾਂਦਾ ਹੀ ਰਿਹਾ। ਜਦੋਂ ਆਈਆਂ ਬਰਸਾਤਾਂ ਅਤੇ ਮੈਂ ਉਹਨਾਂ ਨੂੰ ਕਿਹਾ, ਥੱਲਿਓਂ ਗਲ ਗਏ ਸੀ ਉਹ ਗੇਟ, ਤਾਂ ਮੈਂ ਉਹਨਾਂ ਨੂੰ ਕਿਹਾ ਇਰੀਗੇਸ਼ਨ ਡਿਪਾਰਟਮੈਂਟ ਨੂੰ ਕਿ ਇਹਨਾਂ ਨੂੰ ਹੁਣ ਲਿਫਟ ਕਰੋ, ਅਤੇ ਉਹ ਕਹਿੰਦੇ ਸੀ ਸਾਡੀਆਂ ਚੇਨ ਕੁੱਪੀਆਂ ਹੀ ਖਰਾਬ ਹੈ ਜਨਾਬ, 29 ਗੇਟ ਹੈ ਉੱਥੇ ਫਿਰੋਜ਼ਪੁਰ ਬਰਾਜ ਦੇ। ਬਿਲਕੁਲ ਠੀਕ ਹੈ। ਅਤੇ ਜਿਸ ਦਿਨ ਮੈਂ ਕਿਹਾ ਵੀ ਅੱਜ ਪਾਣੀ ਛੱਡੋ ਐਸ ਡੀ ਸੀ, ਉਹ ਕਹਿੰਦੇ ਸਾਡੀਆਂ ਚੇਨ ਕੁੱਪੀਆਂ ਹੀ ਖਰਾਬ ਹੈ, ਜੇ ਗੇਟ ਚੁੱਕੇ ਹੀ ਨਹੀਂ ਜਾ ਸਕਦੇ। ਚਲੋ, ਇਹ ਸਾਡਾ ਸਿਸਟਮ ਫੇਲ ਹੋ ਗਿਆ। ਬਹੁਤ ਧੰਨਵਾਦ ਕੁਲਵੀਰ ਸਿੱਧੂ ਸਾਹਿਬ ਤੁਹਾਡਾ, ਡਾਕਟਰ ਰਵਿੰਦਰ ਕੋ ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਨਿਸ਼ਤਿੰਦਰ ਸਿੰਘ ਗਿੱਲ ਤੁਹਾਡਾ ਬਹੁਤ ਧੰਨਵਾਦ, ਇਕਬਾਲ ਸਿੰਘ ਤੁਹਾਡਾ ਬਹੁਤ ਧੰਨਵਾਦ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਚੇਨ ਕੁੱਪੀਆਂ ਚੱਕੀਆਂ ਨਹੀਂ ਜਾ ਰਹੀਆਂ, ਜੋ ਚੱਕੀਆਂ ਨਾ ਜਾਣ ਜਾਮ ਹੋ ਜਾਣ ਅਤੇ ਫਿਰ ਸਵਾਲ ਪੁੱਛਣਾ ਪੈਂਦਾ, ਕੁਦਰਤ ਦੀ ਮਾਰ ਹੁੰਦੀ ਹੈ ਕਿ ਸੁੱਤੀ ਰਹੀ ਹੈ ਸਰਕਾਰ, ਇਹ ਮੈਨ ਮੇਡ ਗਲਤੀਆਂ ਹੈਗੀਆਂ, ਆਪ ਮੁਹਾਰੇ ਛਿੜੀਆਂ ਹੋਈਆਂ ਗਲਤੀਆਂ ਹੈਗੀਆਂ, ਲੈਂਡ ਮਾਫੀਆ ਉਸ 'ਤੇ ਵੀ ਸਵਾਲ ਚੁੱਕਣੇ ਲਾਜ਼ਮੀ ਹੈ ਕਿ ਭ੍ਰਿਸ਼ਟਾਚਾਰੀਆਂ ਨੇ ਡੋਬਤਾ ਪੰਜਾਬ, ਇਕੱਲਾ ਸਵਾਲ ਇੱਥੇ ਜਾ ਕੇ ਰੁਕਦਾ ਨਹੀਂ ਹੈਗਾ ਗਾ। ਜਿਹੜੀਆਂ ਸਰਕਾਰਾਂ ਚੱਲਦੀਆਂ, ਜਿਹੜੇ ਸਿਸਟਮ ਹੈ ਸਾਡੇ ਹੈਗੇ ਆ, ਉਹਨਾਂ ਸਿਸਟਮ ਨੂੰ ਦਰੁਸਤ, ਉਹਨਾਂ ਸਿਸਟਮਸ ਨੂੰ ਦਰੁਸਤ ਕਰਨਾ ਪਵੇਗਾ। ਜਿਹੜੇ ਸਵਾਲ ਮੈਨੇਜਮੈਂਟ 'ਤੇ ਚੁੱਕੇ ਜਾ ਰਹੇ ਹੈਗੇ ਆ, ਉਸ ਮੈਨੇਜਮੈਂਟ ਨੂੰ ਦਰੁਸਤ ਕਰਨਾ ਪਵੇਗਾ। ਸਵਾਲ ਬਹੁਤ ਸਾਰੇ ਹੈਗੇ ਆ, ਸਵਾਲ ਅੱਗੇ ਵੀ ਆਉਂਦੇ ਰਹਿਣਗੇ, ਪਰ ਕੀ ਸਵਾਲ ਇੱਥੇ ਆ ਕੇ ਰੁਕਦਾ ਨਹੀਂ ਜਾਵੇਗਾ ਕਿ ਪੰਜਾਬ ਜਿਹੜਾ ਪੰਜਾਂ ਪਾਣੀਆਂ ਦੀ, ਪੰਜ ਦਰਿਆਵਾਂ ਦੀ ਧਰਤੀ ਜਿਸ ਨੂੰ ਕਿਹਾ ਜਾਂਦਾ, ਜਿਸ ਕੋਲ 2.5 ਰਹਿ ਗਏ ਹੈਗੇ ਆ, ਕਿ ਉਸੇ ਪੰਜਾਬ ਨੂੰ ਪਾਣੀ ਤਾਂ ਨਹੀਂ ਡੋਬ ਜਾਵੇਗਾ, ਪਾਣੀ ਤਾਂ ਨਹੀਂ ਖਤਮ ਕਰ ਦੇਵੇਗਾ। ਬਹੁਤ ਧੰਨਵਾਦ।